जस्ट वी देख रहे हो तुसीं, मैं केपी सिंह टू द पॉइंट विद तुहाडा सब दा स्वागत करदा। पंजाब दी राजनीति विच एक नवा मिशन दा आगाज़ किया गया, वो अरविंद केजरीवाल वालों किया गया। अरविंद केजरीवाल ने किहड़े मिशन दा आगाज़ किया असीं इस नूं समझना, पर इस समझ दे विचाले उन्होंने जदों कुंवर विजय प्रताप सिंह नूं आम आदमी पार्टी विच जीआया किया, नाल ही किया कि बरगाड़ी कांड दा इंसाफ दवावांगे, नाल ही जदों ये सवाल किया गया कि सीएम फेस किहड़ा होवेगा, उन्होंने कहा सिख समाज विचों होवेगा। इस सारे सवालों के जवाब उन्होंने जिस तरीके दिते है उसको समझने की जरूरत हैगी है, क्योंकि आम आदमी पार्टी ने कहा कि असी राजनीति बदलन आए हैं। हुण आम आदमी पार्टी कि राजनीति में कूदी हुई है, सवाल ये होना चाहिए। इस दे नाल लक्ष्मीकांता चावला जिहड़े कि साबका मंत्री ने, उन्होंने पैर छूए है, तो वीडियो वो भी वायरल की गई है। बहुत सारे सवाल है, केजरीवाल के सिख कार्ड में किहड़ा मिशन। अरविंद केजरीवाल के पहला बयान सुन लिया, उस तो बाद डिबेट शुरू करते हैं। मैं आज पंजाब के लोगों को यह विश्वास दिलाना चाहता हूं कि जो इनकी अधूरी लड़ाई है और जो आज तक पंजाब के लोगों को बरगाड़ी कांड में न्याय नहीं मिला, आम आदमी पार्टी की सरकार बनेगी, बरगाड़ी कांड के जो भी मास्टरमाइंड हैं उनको सजा दिलाएंगे और पंजाब के लोगों को न्याय दिलवाएंगे। सिद्धू साहब तो कांग्रेस के नेता हैं। मेरे ख्याल से देखिए, मैं सिद्धू साहब का बड़ा सम्मान करता हूं। सिद्धू साहब कांग्रेस के नेता हैं, सीनियर नेता हैं, तो इस तरह की ऐसे लूज टॉक नहीं करनी चाहिए किसी भी नेता के बारे में। मतलब अगर कुछ भी होगा तो सबसे पहले आप ही को बताएंगे। एक चीज पक्की है, आम आदमी पार्टी का पंजाब का सीएम फेस सिख समाज से होगा, क्योंकि हमें ये लगता है कि पूरी दुनिया के अंदर पंजाब ही एक ऐसा स्टेट है जिसका सीएम सिख समाज से है। हमारा यह मानना है कि ये सिख समाज का हक है और ये हक उनके पास ही रहेगा। पंजाब में सत्ताधारी पार्टी, उसके नेता कुत्ते बिल्लियों की तरह लड़ रहे हैं। बहुत दुख होता है देख के। किस लिए लड़ रहे हैं? कुर्सी के लिए लड़ रहे हैं। वो कहता है मेरे को सीएम बनना है, वो कहता है मेरे को सीएम बनना है, वो कहता है मेरे को प्रधान बनना है, वो कहता है मेरे को प्रधान बनना है। वड़ा सवाल एक पूछा गया इस डिबेट के, वड़ा सवाल से पूछा गया कि मिशन पंजाब लिए आप दे कौमी कन्वीनर का अमृतसर में किहड़ा ऐलाननामा। इस सवाल से बहस होगी, पैनल साडा मौजूद है, उन्होंने तारफ करवाने फटाफट, तो उस तो बाद डिबेट शुरू कर दे। प्रोफेसर पी एस भोगल पोलीटिकल एनलिस्ट ने, प्रोफेसर पी एस भोगल इस सारी सियासत में बहुत नेड़े देखते हैं, इस करके इन्होंने असी सद्या। भोगल साहब बहुत स्वागत है सर थोड़ा। जगतार सिंह जिहड़ा आम आदमी पार्टी स्पोक्सपर्सन है, इन्हां दे लीडर शामिल आए, तो पार्टी में नवी कहिंदे रूह फूक दित्ती गई है, इसलिए जगतार सिंह जिहड़ा नूं इन्हां दी पार्टी ने भेजा। संघेड़ा साहब बहुत सीनियर आगू ने, संघेड़ा साहब तुहाडा बहुत स्वागत है। सदेव सिंह रोपड़ कांग्रेस स्पोक्सपर्सन है, तो इन्हां दा आपदा कलेश पिया होया, पर इस कलेश ते गल घट होई है, सिद्धू साहब बारे गल ज़्यादा हो रही है, उन्हां समझण दी कोशिश करांगे। सिद्धू साहब दा नाम क्यों लै गए केजरीवाल? रोपड़ साहब तुहाडा बहुत स्वागत। नरदेव सिंह आकड़ी श्रोमणी अकाली दल दा स्पोक्सपर्सन है, बहुत चिरां बाद डिबेट में आया है, तो आकड़ी साहब की पार्टी का जिहड़ा कार्ड है वो केजरीवाल साहब खेडदे पए, समझण दी कोशिश करांगे इह कार्ड कितें बदल तां नहीं गए हैगे। आकड़ी साहब तुहाडा बहुत स्वागत है। जगतार सिंह जिहड़ा सर, पहला सवाल तुहानूं करना चाहूंगा जगतार सिंह जिहड़ा, वैसे इस सवाल ते तुसीं नाराज़ वी हो सकदे मेरे नाल, हो जी वो कोई गल नहीं। संघेड़ा साहब तुसीं सर सिख समाज चो आउंदे हो जगतार संघेड़ा? देखो यस बिल्कुल, एसजीपीसी दी डेफिनेशन दे अनुसार, सिख दी डेफिनेशन दे अनुसार सानू वोट पाउण दा मेरे वर्गे व्यक्ति नूं भावें अधिकार ना होवे, बट सिख समाज एक ब्रॉडर टर्म है। ऑफ कोर्स ਇਹ ਚ ਨਾਰਾਜ਼ ਹੋਣ ਵਾਲੀ ਕੇਪੀ ਸਿੰਘ ਜੀ ਕੋਈ ਗੱਲ ਨਹੀਂ ਹੈ, ਵੀ ਫੇਸ ਨੰਬਰ ਆਫ ਕੁਐਸਚਨਸ, ਚਲੋ ਡਿਫਰੈਂਟ ਕੁਐਸਚਨਸ, ਚੰਗੀ ਗੱਲ ਹੈ ਨਹੀਂ ਨਾਰਾਜ਼ ਹੁੰਦੇ ਤੁਸੀਂ। ਸੰਘੇੜਾ ਸਾਹਿਬ ਤੁਸੀਂ ਸੀਐਮ ਫੇਸ ਹੈਗੇ ਹੋ ਆਮ ਆਦਮੀ ਪਾਰਟੀ ਦੇ? ਨਹੀਂ ਮੈਂ ਸੀਐਮ ਫੇਸ ਨਹੀਂ ਹੈਗਾ ਜੀ, ਮੇਰਾ ਆਮ ਆਦਮੀ ਪਾਰਟੀ ਦੇ ਵਿੱਚ ਐਡਾ ਕੱਦ ਹੈ ਨਹੀਂਗਾ। ਓਕੇ, ਤੇ ਮੋਰ ਓਵਰ ਮੈਂ ਇੱਕ ਸੇਵਾਦਾਰ ਜਿਹਾ ਵਿਅਕਤੀ ਹਾਂ, ਮੇਰੀ ਤਾਂ ਐਮਐਲਏ ਦੀ ਟਿਕਟ ਵੀ ਵਾਪਸ ਹੋ ਗਈ ਸੀ, ਤੇ ਮੈਂ ਉਹਨੂੰ ਬੜਾ ਖਿੜੇ ਮੱਥੇ ਕਬੂਲ ਕੀਤਾ ਸੀਗਾ, ਕਿਉਂਕਿ ਮੈਂ ਸੀਐਮ ਬਣਦਾ ਦੇਖਣਾ ਚਾਹੁੰਦਾ ਕਿਸੇ ਨੂੰ ਆਮ ਆਦਮੀ ਪਾਰਟੀ ਦਾ। ਚਲੋ ਇਹ ਬਹੁਤ ਵੱਡੀ ਗੱਲ ਹੈ, ਤੁਸੀਂ ਐਕਸੈਪਟ ਕਰਦੇ ਹੋ ਕਿ ਤੁਹਾਡੀ ਐਮਐਲਏ ਟਿਕਟ ਵੀ ਕੱਟੀ ਗਈ ਸੀ। ਸੰਘੇੜਾ ਸਾਹਿਬ ਭਗਵੰਤ ਮਾਨ ਸਿੱਖ ਫੇਸ ਨੇ, ਸਿੱਖ ਸਮਾਜ ਚੋਂ ਆਉਂਦੇ ਨੇ?
बिल्कुल आउंदे आ जी। भगवंत मान नूं असीं सीएम रेस विच रखीए जां रूल आउट कर दईए? देखो ये मैं पार्टी का जिम्मेवार प्रवक्ता हाँ, सीनियर प्रवक्ता हाँ, तुसी खुद भी कहा इत्थे मैं मतलब इदा किसी बंदे नूं प्रमोट या डिमोट नहीं कर सकता चैनल से। अदरवाइज भगवंत मान जी एक बहुत ही कुरबानी वाले बहुत दलेर ते अणथक लीडर ने साडे आम आदमी पार्टी के मोस्ट सत्कारयोग सब तो सीनियर ने साडे प्रधान ने। संगड़ा साहब फिर थोड़ा जहा सू क्लीयर कर दो सर, मैं समझ नहीं आई अरविंद केजरीवाल साहब कहना कि चाहते हैं सिख जिहड़ा पूर्ण तौर पर सिख है उनकी गल करते पे है, सिख समाज तो बहुत वड्डा है जिस तरीके परिभाषित करते पे संगड़ा साहब, ता ही मैं तुहाडे तो सवाल शुरू किया भगवंत मान इस रेस में है या नहीं? देखो रेस साडे लफ्ज है नहीं गा, मतलब मैं थोनू कहता भगवंत मान साहब भी पूरे जिस तरह मैं सिख हाँ उस तरह भगवंत मान साहब भी सिख ने, सिख तो सिख है, ए कोई इस तरह की गल नहीं है। केजरीवाल साहब ने क्लीयर कट कहा है कि पंजाब दे विच एको ही एक दुनिया च सूबा है जिथे सिख जिहड़ा है मुख्यमंत्री बनता है तो उ सिख ही बनेगा। अच्छा सुदेव सिंह रोपड़, अरविंद केजरीवाल का बयान तुहानू समझ आया? नहीं देखो बयान तो जे उन्होंने दिता तो समझ भी आया जो केजरीवाल साहब जी गेम खेल रहे हैं, मैं उन्होंने का सारा जो अज का वर्तारा अमृतसर का वह भी सारा समझ आ गया, इतनी कोई गल नहीं समझ नहीं आया। ठीक है वो अपनी पोलीटिकल आपकी क पार्टी है आपकी स्ट्रैटी जी है अच्छ वह आपकी कुछकल चीजा शो करके गए ने, वह सिख कार्ड भी खेलना चाहते हैं, हिंदू कार्ड भी खेलना चाहते हैं, वह बैलेंस बना के चलण के अच चक्कर से जो अज का उन्होंने वर्तारा नहीं। हिंदू कार्ड कहड़ा खेड गए? लक्ष्मीकांत चावला जी ने जाके स्पैशल जाके दरगाना मंदिर जाके उन्होंने पैरियां थला के वो भी कार्ड उन्होंने खेलने की कोशिश की। हिंदू कार्ड है आरएसएस कार्ड है? देखो हार्ड देखो वैसे तो जिहड़ा साडा सिस्टम है ना हिंदू सिख कोई दलित कोई ऐसा दी गल ही नहीं हैगी पंजाब दे विच, ये असीं उन्हों आरएसएस कार्ड ही कहिंदे आ वी आरएसएस कार्ड है। ठीक है नदर सिंह आकड़ी, मैं तुहाडे तों कुंवर विजय प्रताप सिंह वाला सवाल लूंगा। कुंवर विजय प्रताप सिंह दे नाल बरगाड़ी कांड वाली जांच जुड़ी हुई है, कोटपुरा गोलीकांड मामले जांच जुड़ी हुई है, की तुहानूं लगता है कि अरविंद केजरीवाल ये कुंवर विजय प्रताप के बहाने ये सिख कार्ड वाले निशाने लगा रहे हैं? नरदेव सिंह आकड़ी केपी जी सब तो पहला तो सारे नूं सत श्री अकाल। सत श्री अकाल जी, जिस मुद्दे नूं तुसीं गल कीती है केपी जी निशाने ला नहीं रहे, ला रहे सी, क्योंकि जो श्रोमणी अकाली दल कह रहा थी कि कुंवर विजय प्रताप किसी राजनीति का हिस्सा हो सकते हैं जो एक जिहड़ी सिट बनी सी उहदे मुखी हुंदे आ जां उहदी पंज मैंबरी टीम दे विच हुंदे आ, जिवें उन्होंने आप मुहारे गल कीती पंज मैंबरी सिट सी लेकिन कल्ला कुंवर विजय प्रताप अखबारां दी सुर्खियां बनता रहा, इलैक्ट्रॉनिक मीडिया की सुर्खी बनता रहा, वह तो लग ही नहीं रहा सी कि किसी ना किसी पोलीटिकल पार्टी दा हिस्सा है। और इस तो अगे जो मैं आखा अपने के पी जी ये असी नहीं क्या ये तो मानयोग पंजाब ते हरियाणा हाई कोर्ट ने मोहर ला दी उस गल दे उते ते उहनू संघेड़ा साहब जां इन्हां दी आम आदमी पार्टी किस लॉजिक ते लैंदी है किस लहजे च लैंदी है इन्हां दी और पंजाब दे लोक। और मैं समझदा कि मानयोग मुख्यमंत्री दिल्ली केजरीवाल अज अमृतसर च आ के उहनां नू आम आदमी पार्टी च शामिल करके की दर्शाना चाहते हैं पंजाब के लोगों ने समझ तो भरे है, लेकिन जी उन्होंने भाषा है के पी जी उन्हों अत निंदन योग कहा जा सकता। बेशक साड़ी कट्टर विरोधी पार्टी कांग्रेस है उन्होंने घरेलू जां उन्होंने अंदरूनी काटो प्लेस नूं कुत्ते बिल्लियां दे बराबर देना यह कोई चंगी शोभा वाली गल नहीं सी। चलो मैं एक छोटा ब्रेक लैके वापस आऊँगा, प्रेस भुगल तो समझने की कोशिश करूँगा क्योंकि मैं हजे तक समझ नहीं आया केजरीवाल साहब कहना कि चाहते करना कि चाहते। वापस आके सवाल लेना जरूर है कि केजरीवाल का निशाना है की है, मिशन है की है। वापस आ रहे असी वड़ा सवाल पूछ रहे हमेशा पंजाब लई आम आदमी पार्टी के कौमी कन्वीनर का अमृतसर विच किहड़ा लानामा भुगल साहब जी, केजरीवाल साहब हरां दा जिहड़ा बयान है सर, एक तो मैं समझा दो सर सिख समाज तो होगा सीएम फेस, एक मैनू इउं लगता है कि ये पहलां तो ही तैयारी की गई सी भी यही बयान देना सिख समाज भी उलझे रहो, मैं तो कह चलिया जी। भुगल साहब के पी जी पिछले काफ़ी समय तो आम आदमी पार्टी में सवाल किया जाता रहा है कि पंजाब दे विच उन्हां दा सीएम फेस कौन होएगा,
और वो लगातार खुद मेरा भी जिहड़ा है जो परसनल लैवल दे उत्ते आम आदमी पार्टी की लीडरशिप नाल मुलाकातां होईआं उहदे विच मैं भी उन्होंने पुछता रहा वो यही कहिंदे सी बस दो महीने में हम अनाउंस करेंगे स्पैशली मैं आई विल नेम राघव चड्ढा जिन्हां नाल मेरी मुलाकात हुई सी छे महीने पहला उन्होंने उदों भी दो महीने पहला कहा सी पिछे भी किसी ने कहा दो महीने में हम अनाउंस कर देंगे जाहिर है उन्होंने कोई जी है वो लभ रहे हैं दिक्कत है जोड़ा उन्होंने मौजूदा पार्टी काडर है वो उन्होंने नहीं लगता कि इस तरह का कोई सिख फेस उन्होंने पार्टी के जो मौजूदा काडर है तो वो उम्मीद वो उड़ीकवान ने या इस तरह की कोशिश ने कि कोई इस तरह का जी परसनैलिटी कोई शख्सियत को पार्टी ज्वाइन करवाई जाए जिन्होंने वो सिख फेस के तौर के उत्ते प्रोजेक्ट कर सकन क्योंकि जो पार्टी के जाहिर है कोई उन्होंने दिक्कत नहीं होनी क्योंकि उन्होंने यही मेजर क्वेश्चन जोड़ा है बार बार फेस करना पैदा कोई हर्ज नहीं इस तरह किते जांदा मेरी असैसमेंट है मैं हो सकता है आम आदमी पार्टी वाले नूं ना पसंद आवे पर मैं मेरी असैसमेंट है कि भगवंत मान इज नॉट देयर सीएम नहीं सर उन्होंने पसंद है भुगल साहब उन्होंने पसंद है पर कह नहीं सकते टीवी से मजबूरी है उन्होंने बोलो भुगल साहब नहीं नहीं मजबूरी जी मेरी मेरी असैसमेंट यही है कि उन्होंने ज आम आदमी पार्टी का भगवंत मान जो सीएम फेस नहीं है क्योंकि इस इशू के उत्ते विद इन द पार्टी बहुत कंट्रोवर्सी पहला भी रही है तो भगवंत मान ने भी प्रूव किया कि वह जो ठीक है वह मैंबर पार्लीमेंट ने संगरूर तो लेकिन पंजाब के उदा की रीच जी किसी भी सीएम कैंडीडेट की होनी चाहिए है वह बना नहीं पाए ठीक है एक जगतार संघेड़ा मैं आ रहा भुगल साहब थोड़े को बाब जगतार संघेड़ा एक उन्होंने सिद्धू साहब से सीधी टिप्पणी तो बचते नज़र आए केजरीवाल साहब वो कहें भी वह कांग्रेस के व्डे आगू है तो मैं उन्होंने बारे कोई लूज टॉक नहीं करना चाहता गा एक पास वो कह रहे कुत्ते बिल्लियां वांगू लड़ती पी है कांग्रेस सर उनके सिद्धू साहब का जिक्र तो नहीं है मैं क्लैरिफिकेशन चाहता थोड़े तो नहीं देखो ये तो स्पष्ट ही आ कि जी कुकर लड़ाई है ਉਹਦੇ ਵਿੱਚ ਕੁਛ ਚੰਗੇ ਬੰਦੇ ਵੀ ਹੈਗੇ ਆ ਜਿਹੜੇ ਵਾਕਈ ਕਾਂਗਰਸ ਤੋਂ ਤੰਗ ਨੇ ਕਿ ਇਹਨਾਂ ਨੇ ਬਿਲਕੁਲ ਹੀ ਕੁਛ ਨਹੀਂ ਕੀਤਾ ਹੈਗਾ ਲੋਕ ਹਿੱਤਾਂ ਲਈ ਕੰਮ ਵੀ ਹੋਣਾ ਚਾਹੀਦਾ ਸਾਰੀ ਪਾਰਟੀ ਸਾਰੇ ਬੰਦੇ ਤਾਂ ਮਾੜੇ ਨਹੀਂ ਹੁੰਦੇ ਈਵਨ ਸ਼੍ਰੋਮਣੀ ਅਕਾਲੀ ਦਲ 'ਚ ਵੀ ਚੰਗੇ ਵਿਅਕਤੀ ਹੈਗੇ ਆ ਆਈ ਹੈਵ ਨੋ ਹੈਸੀਟੇਸ਼ਨ ਟੂ ਸੇ ਦਿਸ ਸੋ ਉਹ ਜਿਹੜੀ ਲੜਾਈ ਆ ਉਹ ਵਾਕਿਆ ਹੀ ਕੁੱਕੜ ਲੜਾਈ ਹੈ ਇੱਕ ਤਰ੍ਹਾਂ ਦੀ ਮਤਲਬ ਵਿੱਚ ਹੀ ਕੁਰਸੀ ਦੀ ਲੜਾਈ ਚੱਲੀ ਜਾਂਦੀ ਹੈ ਵਿੱਚ ਹੀ ਇਹ ਵੀ ਇਨਸਿਕਿਉਰਿਟੀ ਦੀ ਲੜਾਈ ਵੀ ਹੈਗੀ ਆ ਵੀ ਲੋਕਾਂ 'ਚ ਦੱਸੀਏ ਕਿ ਜਾ ਕੇ ਕੋਈ ਕੰਮ ਤਾਂ ਕੀਤਾ ਨਹੀਂ ਹੈ ਸਪੈਸ਼ਲੀ ਜਿਹੜੇ ਬੇਆਦਮੀ ਦੇ ਮੁੱਦੇ ਸੀ ਉਹ ਕਨਕਲੂਸਿਵ ਐਂਡ ਤੱਕ ਨਹੀਂ ਤੁਸੀਂ ਤੁਸੀਂ ਇਹਨਾਂ ਸ਼ਬਦਾਂ ਨੂੰ ਤੁਸੀਂ ਇਹਨਾਂ ਸ਼ਬਦਾਂ ਨੂੰ ਇੰਡੋਰਸ ਕਰਦੇ ਹੋ ਜੋ ਸ਼ਬਦ ਕੇਜਰੀਵਾਲ ਸਾਹਿਬ ਨੇ ਬੋਲੇ ਨਹੀਂ ਮੈਂ ਦੇਖੋ ਉਹਦਾ ਮਤਲਬ ਤਾਂ ਇਹੀ ਕੁੱਕੜ ਲੜਾਈ ਨਿਕਲਦਾ ਆ ਮਤਲਬ ਕਈ ਵਾਰੀ ਸਲਿਪ ਆਫ ਅ ਟੰਗ ਹੋ ਜਾਂਦੀ ਆ ਤੇ ਮਤਲਬ ਕੋਈ I don't want to repeat those words. I'm sorry for that. ਜੇ ਤੁਹਾਨੂੰ ਕੋਈ ਥੋੜੀ ਜਿਹਾ ਲੱਗਦਾ ਹੈ ਤਾਂ ਕੋਈ ਇਦਾਂ ਦੀ ਸਾਡਾ ਕੋਈ ਮਨਸ਼ਾ ਗਲਤ ਨਹੀਂ ਹੈਗਾ ਉਹਦਾ ਮਤਲਬ ਤਾਂ ਕਹਿਣ ਦਾ ਇਹੀ ਆ ਵੀ ਜੋ ਉਹਨਾਂ ਲਫ਼ਜ਼ਾਂ ਦਾ ਮਤਲਬ ਤਾਂ ਇਹੀ ਨਿਕਲਦਾ ਆ ਵੀ ਕੁਰਸੀ ਯੁੱਧ ਜਿਹਾ ਹੋ ਰਿਹਾ ਆ ਗਲੀਆਂ 'ਚ ਲੜਾਈ ਹੋ ਰਹੀ ਆ ਹਾਂ ਮਿਸਟਰ ਆਕੜੀ ਮੈਂ ਖੰਡੂੜਾ ਸਾਹਿਬ ਬੇਨਤੀ ਕਰਦਾ ਹੈ ਸ਼ਬਦਾਂ ਨੂੰ ਪਲਟੋਣਾ ਮਾਣਯੋਗ ਮੁੱਖ ਮੰਤਰੀ ਦਿੱਲੀ ਨਾ ਇੱਕ ਵਾਰ ਨਹੀਂ ਕਾਂਗਰਸ ਪਾਰਟੀ ਨੂੰ ਘੱਟੋ ਘੱਟ 3-4 ਵਾਰ ਇਹ ਕਹਿ ਕੁੱਤੇ ਬਿੱਲੀਆਂ ਦੀ ਲੜਾਈ ਕਰ ਰਹੀ ਹੈ ਪੰਜਾਬ 'ਚ ਇਹ ਭਾਸ਼ਾ ਵੈਸੇ ਵੀ ਪੰਜਾਬ ਦੇ ਅਨੁਕੂਲ ਹੈ ਕਿ ਫਿਰ ਮੈਂ ਇਹ ਸਮਝਦਾ ਕਿ ਇਹਦਾ ਮਤਲਬ ਆਮ ਆਦਮੀ ਪਾਰਟੀ ਕੋਲੇ ਪੰਜਾਬ ਪੱਧਰ ਦਾ ਰਾਜ ਕਰਨ ਲਈ ਕੈਡਰ ਹੈ ਨੀਗਾ ਇਸੇ ਕਰਕੇ ਪਟਨਾ ਸਾਹਿਬ ਤੋਂ ਲਿਆ ਰਿਹਾ ਰਿਟਾਇਰ ਅਧਿਕਾਰੀਆਂ ਨੂੰ ਦਿੱਲੀ ਤੋਂ ਤੁਸੀਂ ਕੇਜਰੀਵਾਲ ਸਾਹਿਬ ਨੂੰ ਸੱਦ ਰਹੇ ਹੋ ਤੁਹਾਡੀ ਲੀਡਰਸ਼ਿਪ ਦਮਖਮ ਹੈ ਨੀ ਤੁਸੀਂ ਸਰਕਾਰ ਬਣਾਉਣ ਦੀਆਂ ਗੱਲਾਂ ਕਰੀ ਜਾਂਦੇ ਹੋ ਨਹੀਂ ਉਹਦਾ ਨਰਦੇਵ ਆਕੜੀ ਸਾਹਿਬ ਹੁਣ ਆਪਾਂ ਇਸ ਮੁੱਦੇ ਨੂੰ ਇੱਥੇ ਸਮਾਪਤ ਕਰ ਦਈਏ ਸਰ ਬਹੁਤ ਹੋ ਗਿਆ ਸੁਦੇਸ਼ ਸਰੋਪੜ ਨਵਜੋਤ ਸਿੰਘ ਸਿੱਧੂ ਬਾਰੇ ਜੋ ਟਿੱਪਣੀ ਅਰਵਿੰਦ ਕੇਜਰੀਵਾਲ ਹੋਰਾਂ ਨੇ ਕੀਤੀ ਆ ਵੱਡੇ ਨੇਤਾ ਨੇ ਉਹ ਮੈਂ ਲੂਜ਼ ਟੌਕ ਨਹੀਂ ਕਰਨਾ ਚਾਹੁੰਦਾ ਗਾ ਤੁਹਾਨੂੰ ਇਹ ਲੱਗਦਾ ਨਵਜੋਤ ਸਿੰਘ ਸਿੱਧੂ ਬਾਰੇ ਅਜੇ ਵੀ ਆਸਵੰਦ ਅਰਵਿੰਦ ਕੇਜਰੀਵਾਲ ਕਿ ਆਮ ਆਦਮੀ ਪਾਰਟੀ ਦੇ ਵਿੱਚ ਦਰਵਾਜ਼ੇ ਖੁੱਲ੍ਹੇ ਆ ਸਿੱਧੂ ਸਾਹਿਬ ਦੇ ਦੇਖੋ ਜੇ ਕੇਜਰੀਵਾਲ ਸਾਹਿਬ ਦੀ ਗੱਲ ਪਹਿਲੀ ਸਮਝੀ ਜਾਵੇ ਮੈਂ ਤਾਂ ਚਲੋ ਗੱਲ ਛੇੜਨੀ ਨਹੀਂ ਚਾਹੁੰਦਾ ਕਿਉਂਕਿ ਇਹ ਮੈਂ ਤਾਂ ਅਗਲੇ ਤੇ ਵਿਵੇਕ ਤੇ ਛੱਡ ਦੇਣੀ ਚਾਹੁੰਦਾ ਹੁੰਦਾ ਵੀ ਉਸ ਬੰਦੇ ਦਾ ਵਿਵੇਕ ਕੀ ਹੈ ਉਹ ਸੋਚਦਾ ਕੀ ਹੈ ਉਹਦਾ ਸੋਚਣ ਦਾ ਨਜ਼ਰੀਆ ਕੀ ਹੈ ਜਾਂ ਉਹਦੀ ਅਪਰੋਚ ਕੀ ਹੈਗੀ ਹੈ ਜਿਹੜਾ ਬੰਦਾ ਕੁੱਤੇ ਬਿੱਲਿਆਂ ਦੀ ਗੱਲ ਕਰਦਾ ਹੈ ਉਹ ਤਾਂ ਜੇ ਲੜਾਈ ਦੀ ਗੱਲ ਕਰ ਦਈਏ ਜੇ ਕੋਈ ਸਾਡੀ ਪਾਰਟੀ ਦੇ ਵਿੱਚ ਆਪਸ 'ਚ ਕੋਈ ਓਪੀਨੀਅਨ ਡਿਫਰੈਂਸਿਸ ਆਫ ਓਪੀਨੀਅਨ ਹੈਗਾ ਉਹਦੇ ਵਿੱਚ ਤਾਂ ਨਵਜੋਤ ਸਿੰਘ ਸਿੱਧੂ ਵੀ ਨੇ ਇਸ ਕਰਕੇ ਉਹ ਦੋਨੋਂ ਪਾਸੇ ਦੀ ਗੱਲ ਕਰਦੇ ਨੇ ਉਹਨਾਂ ਨੂੰ ਉੱਧਰ ਵੀ ਸ਼ਾਮਿਲ ਕਰਦੇ ਨੇ ਤੇ ਉਹਨੂੰ ਇੱਧਰ ਵੀ ਸ਼ਾਮਿਲ ਕਰਦੇ ਨੇ ਦੂਜੀ ਗੱਲ ਜਦੋਂ ਜਦੋਂ ਖਹਿਰਾ ਸਾਹਿਬ ਤੇ ਆਪਣਾ ਦੂਜਾ ਭਗਵੰਤ ਮਾਨ ਜੀ ਆਪਸ 'ਚ ਲੜਦੇ ਨੇ ਜਾਂ ਸਾਡੇ ਪਹਿਲੇ ਜਿਹੜੇ ਐਲ ਓ ਪੀ ਬਣੇ
ਉਹ ਜਿਹੜੇ ਚੱਲ ਛੱਡ ਕੇ ਚਲੇ ਗਏ ਉਹ ਲੜਦੇ ਨੇ ਤਾਂ ਉਹ ਇਹਨਾਂ ਨੂੰ ਪਤਾ ਨਹੀਂ ਕਿਹੜੀ ਲੜਾਈ ਲੱਗਦੀ ਆ ਔਰ ਇਹ ਆਪਦੀ ਪਾਰਟੀ ਚ ਮੇਰੇ ਖਿਆਲ ਚ ਆਪਦੇ ਪਾਰਟੀ ਨੂੰ ਕੇਡਰ ਨੂੰ ਵੀ ਇਹੀ ਕਹਿੰਦੇ ਹੋਣਗੇ ਤਾਂ ਉਹਨਾਂ ਨੇ ਉਹਨਾਂ ਦੇ ਜਿਵੇਂ ਕਹਿੰਦੇ ਆ ਮੂੰਹ ਤੇ ਗੱਲ ਚੜੀ ਉਹੀ ਗੱਲ ਇਹਨਾਂ ਨੇ ਕਹਿਤੀ ਦੂਜੀ ਗੱਲ ਜਿਹੜੀ ਸਲਿਪ ਆਫ ਟੰਗ ਕਰਦੇ ਨੇ ਜਦੋਂ ਤਾਂ ਸੰਘੇੜਾ ਸਾਹਿਬ ਨੂੰ ਸੂਟ ਕਰਦਾ ਸਲਿਪ ਆਫ ਟੰਗ ਹੈ ਜਦੋਂ ਕੋਈ ਇਸ਼ੂ ਨੂੰ ਚੱਕਣਾ ਉਦੋਂ ਹਵਾ ਦੇਣੀ ਹੈ ਤੂਲ ਦੇਣੀ ਹੈ ਉਦੋਂ ਕਹਿੰਦੇ ਨਹੀਂ ਉਹਨਾਂ ਦਾ ਮਤਲਬ ਹੀ ਆਹ ਸੀ ਉਹਨਾਂ ਦਾ ਮਤਲਬ ਹੀ ਆਹ ਸੀ ਇਸ ਕਰਕੇ ਇਹ ਡਬਲ ਸਟੈਂਡਰਡ ਨੇ ਮੈਂ ਇੱਕ ਗੱਲ ਸਮਝਦਾ ਵੀ ਹਰ ਪਾਰਟੀ ਦੇ ਵਿੱਚ ਵੱਖਰੇ ਵੱਖਰੇ ਓਪੀਨੀਅਨ ਹੁੰਦੇ ਨੇ ਵੱਖਰੇ ਵੱਖਰੇ ਆਪਣੇ ਵਿਚਾਰ ਹੁੰਦੇ ਨੇ ਉਹਨਾਂ ਦੇ ਤੇ ਚੱਲਦਾ ਰਹਿੰਦਾ ਪਰ ਇਸ ਕਿਸਮ ਦੀਆਂ ਗੱਲਾਂ ਕਰਨੀਆਂ ਇਹ ਅੱਜ ਪਹਿਲੀ ਵਾਰ ਨਹੀਂ ਹੈ ਉਹ ਪਹਿਲਾਂ ਹਰ ਵੱਖਰੀਆਂ ਵੱਖਰੀਆਂ ਪੋਲੀਟੀਕਲ ਪਾਰਟੀਆਂ ਵਾਸਤੇ ਕਹਿੰਦੇ ਰਹਿੰਦੇ ਆ ਕਦੇ ਕਿਸੇ ਕਹਿੰਦੇ ਕਿਤੇ ਕਹਿ ਦਿੰਦੇ ਆ ਇਹ ਪੰਜਾਬ ਕੈਪਟਨ ਦੇ ਪਿਓ ਦਾ ਨਹੀਂ ਹੈ ਕਦੇ ਉਹ ਮਜੀਠੀਆ ਸਾਹਿਬ ਬਾਰੇ ਵੀ ਬੜੇ ਸ਼ਬਦ ਬੋਲਦੇ ਰਹੇ ਹੁਣ ਕੀ ਕਹੀਏ ਉਹਨਾਂ ਨੂੰ ਰਿਪੀਟ ਕਰੀਏ ਇਸ ਕਰਕੇ ਉਹਨਾਂ ਦੀ ਆਦਤ ਹੈ ਉਹ ਸੈਂਸੇਸ਼ਨ ਬੁਲਾ ਕੇ ਆਪਣਾ ਚਲੇ ਜਾਣਾ ਦਿੱਲੀ ਔਰ ਠੀਕ ਹੈ ਆਮ ਆਦਮੀ ਪਾਰਟੀ ਉਸ ਨੂੰ ਆਪਦੇ ਤਰੀਕੇ ਨਾਲ ਮੁੜ ਕੇ ਚਾਹੇ ਮਾਫੀ ਮੰਗ ਕੇ ਖੜਾ ਛੜਾਵੇ ਚਾਹੇ ਜਿਵੇਂ ਮਰਜ਼ੀ ਖੜਾ ਛੜਾਵੇ ਇਹ ਛੜਾਉਂਦੇ ਮਾਫੀਆਂ ਮੰਗ ਕੇ ਰਹੇ ਨੇ ਖੜਾ ਆਪਦਾ ਠੀਕ ਹੈ ਸੰਘੜਾ ਸਾਹਿਬ ਇਹ ਤੁਹਾਡਾ ਵਿਰੋਧ ਕਿਉਂ ਕੀਤਾ ਇਹਨਾਂ ਨੇ ਅਰਵਿੰਦ ਕੇਜਰੀਵਾਲ ਦਾ ਕਾਲੀਆਂ ਝੰਡੀਆਂ ਦਿਖਾਈਆਂ ਇਹਨਾਂ ਨੇ ਵਿਰੋਧੀ ਧਿਰਾਂ ਨੇ ਸੰਘੜਾ ਸਾਹਿਬ ਇਹ ਦੇਖੋ ਗੱਲ ਸੁਣੋ ਇਹ ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ ਕਿਸੇ ਲੀਡਰ ਦਾ ਵਿਰੋਧ ਕਰਨ ਨਾਲ ਕਾਲੀਆਂ ਝੰਡੀਆਂ ਦਿਖਾਉਣ ਨਾਲ ਉਹਦਾ ਕੱਦ ਉੱਚਾ ਜਾਂ ਨੀਵਾਂ ਥੋੜੀ ਹੋ ਜਾਣਾ ਇਹਨਾਂ ਨੇ ਤਾਂ 2016 ਦੇ ਵਿੱਚ ਲੁਧਿਆਣੇ 'ਚ ਸਾਡੇ 'ਤੇ ਹਮਲਾ ਵੀ ਕੀਤਾ ਸੀਗਾ ਬਕਾਇਦਾ ਪੁਲਿਸ ਨੇ ਐਫ ਆਈ ਆਰ ਤੱਕ ਨਹੀਂ ਸੀ ਦਰਜ ਕੀਤੀ ਉਸ ਵੇਲੇ ਐਸ ਐਸ ਪੀ ਜਗਰਾਓਂ ਉਦੋਂ ਸਾਡੇ ਨਾਲ ਸੀਗੇ ਸਿਕਿਉਰਿਟੀ ਦੇ ਵਿੱਚ ਤੇ ਬਕਾਇਦਾ ਕਾਫਲਾ ਰੋਕਣਾ ਪਿਆ ਸੀ ਵੀਡੀਓ ਵੀ ਮੇਰੇ ਕੋਲ ਉਹਦੀ ਹੈਗੀ ਆ ਮੈਂ ਤੁਹਾਨੂੰ ਭੇਜ ਸਕਦਾ ਹਾਂ ਸੋ ਇਹ ਹਰ ਹੀਲਾ ਵਰਤਣਗੇ ਸਾਨੂੰ ਤਾਂ ਇਹ ਵੀ ਖਬਰਾਂ ਸੀਗੀਆਂ ਵੀ ਸਾਡਾ ਫੰਕਸ਼ਨ ਡਿਸਟਰਪਟ ਕਰਨ ਦੀ ਕੋਸ਼ਿਸ਼ ਕਰ ਸਕਦੇ ਆ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ ਸਾਨੂੰ ਪੱਕੀ ਸੂਚਨਾ ਸੀਗੀ ਅਸੀਂ ਇਸੇ ਕਰਕੇ ਪਹਿਲਾਂ ਪ੍ਰੈਸ ਕਾਨਫਰੰਸ ਕਰਕੇ ਜਦੋਂ ਐਲਾਨ ਕੀਤਾ ਤਾਂ ਫਿਰ ਥੋੜੀ ਪੁਲਿਸ ਵੀ ਚੌਕਸ ਹੋਈ ਆ ਤੇ ਉਹਨਾਂ ਨੇ ਮਤਲਬ ਸਿਕਿਉਰਿਟੀ ਦਾ ਪੂਰਾ ਇੰਤਜ਼ਾਮ ਵੀ ਕੀਤਾ ਸੋ ਇਹਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ ਸਾਨੂੰ ਤਾਂ ਕੋਈ ਮਾਰ ਵੀ ਦੇਵੇ ਕੋਈ ਨੁਕਸਾਨ ਵੀ ਕਰ ਦੇਵੇ ਵੀ ਆਰ ਰੈਡੀ ਫਾਰ ਦੈਟ ਕਿਉਂਕਿ ਅਸੀਂ ਜਿਹੜੇ ਇਹ ਮਾਫੀਆ ਹੀ ਆ ਜਿਹੜੇ ਰੈਗੂਲਰ ਪੋਲੀਟੀਸ਼ੀਅਨ ਨੇ ਮੈਂ ਪਹਿਲਾਂ ਹੀ ਕਹਿ ਚੁੱਕਾ ਸਾਰੀਆਂ ਪਾਰਟੀਆਂ ਥੋੜੇ ਥੋੜੇ ਬੰਦੇ ਚੰਗੇ ਵੀ ਹੈਗੇ ਆ ਅਦਰਵਾਈਜ਼ ਜਿਹੜੇ ਬਿਗ ਵੱਡੇ ਘਰ ਨੇ ਨਾ ਉਹ ਤਾਂ ਮਾਫੀਆ ਹੀ ਆ ਵੰਡ ਵੰਡ ਕੇ ਪੰਜਾਬ ਨੂੰ ਲੁੱਟ ਰਹੇ ਆ 10 ਲੱਖ ਕਰੋੜ ਦਾ ਕਰਜ਼ਾ ਹੋ ਜਾਣਾ ਇਸ ਸੈਸ਼ਨ ਦੇ ਅੰਤ ਤੱਕ ਠੀਕ ਹੈ ਭੋਗਲ ਸਾਹਿਬ ਇੱਕ ਮਿੰਟ ਤੁਹਾਡੇ ਤੋਂ ਲੈਣਾ ਉਸ ਤੋਂ ਬ੍ਰੇਕ ਲਊਂਗਾ ਫਿਰ ਵਾਪਸ ਆਊਂਗਾ ਭੋਗਲ ਸਾਹਿਬ ਨਵਜੋਤ ਸਿੰਘ ਸਿੱਧੂ ਬਾਰੇ ਤੁਸੀਂ ਅਕਸਰ ਕਹਿੰਦੇ ਹੋ ਕਿ ਨਵਜੋਤ ਸਿੰਘ ਸਿੱਧੂ ਦੇ ਕੋਲ ਇਸ ਵਕਤ ਕਾਂਗਰਸ ਛੱਡਣ ਵਾਸਤੇ ਕੋਈ ਵਜ੍ਹਾ ਨਹੀਂ ਹੈ ਜਾਂ ਕਾਂਗਰਸ ਉਹ ਛੱਡਣਗੇ ਨਹੀਂ ਤੁਸੀਂ ਅਕਸਰ ਇਹ ਕਹਿੰਦੇ ਹੋ ਭੋਗਲ ਸਾਹਿਬ ਪਰ ਅਰਵਿੰਦ ਕੇਜਰੀਵਾਲ ਜਿਸ ਤਰੀਕੇ ਨਾਲ ਬਿਆਨ ਦੇ ਰਹੇ ਆ ਇਉਂ ਲੱਗਦਾ ਵੀ ਅਰਵਿੰਦ ਕੇਜਰੀਵਾਲ ਦੇ ਨਾਲ ਜਿਹੜਾ ਪਹਿਲਾਂ ਬੈਠਕਾਂ ਹੁੰਦੀਆਂ ਰਹੀਆਂ ਉਸ ਤੋਂ ਅਰਵਿੰਦ ਕੇਜਰੀਵਾਲ ਇੱਕ ਵਾਰ ਇਹ ਸਮਝ ਗਿਆ ਕਿ ਨਵਜੋਤ ਸਿੰਘ ਸਿੱਧੂ ਵਾਸਤੇ ਡੋਰ ਓਪਨ ਰੱਖੋ ਉਹ ਨਾ ਆਉਣ ਪਰ ਪੰਜਾਬ ਦੇ ਲੋਕਾਂ 'ਚ ਸੁਨੇਹਾ ਚਲਾ ਜਾਵੇ ਕਿ ਅਰਵਿੰਦ ਕੇਜਰੀਵਾਲ ਸਿੱਧੂ ਦੇ ਖਿਲਾਫ ਨਹੀਂ ਹੈ ਭੋਗਲ ਸਾਹਿਬ ਕੇਪੀ ਜੀ ਤੁਸੀਂ ਬਿਲਕੁਲ ਵਜ੍ਹਾ ਫਰਮਾ ਰਹੇ ਹੋ ਕਿਉਂਕਿ ਮੈਨੂੰ ਇਨਸਾਈਡ ਇਨਫੋਰਮੇਸ਼ਨ ਹੈ ਕਿ ਕਾਫੀ ਦੇਰ ਤੋਂ ਕੋਸ਼ਿਸ਼ਾਂ ਲਗਾਤਾਰ ਹੁੰਦੀਆਂ ਰਹੀਆਂ ਹੋ ਰਹੀਆਂ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਹੈ ਉਹ ਆਪਣਾ ਮਨ ਬਣਾਉਣ ਜਿਹੜੀ ਗਲਤੀ ਪਿਛਲੀ ਵਾਰੀ ਆਮ ਆਦਮੀ ਪਾਰਟੀ ਕਰ ਗਈ ਸੀ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਉਸ ਨੂੰ ਉਹ ਠੀਕ ਕਰਨ ਦਾ ਮੌਕਾ ਤਲਾਸ਼ ਰਹੇ ਹੈ ਜੇ ਨਵਜੋਤ ਸਿੰਘ ਸਿੱਧੂ ਕਿਸੇ ਵੇਲੇ ਵੀ ਮਹਿਸੂਸ ਕਰਦੇ ਆ ਕਿ ਉਹ ਕਾਂਗਰਸ ਤੋਂ ਜਾਣਾ ਚਾਹੁੰਦੇ ਆ ਤਾਂ ਆਮ ਆਦਮੀ ਦੇ ਦਰਵਾਜ਼ੇ ਜਿਹੜੇ ਹੈਗੇ ਆ ਉਹ ਵਾਕਈ ਖੁੱਲ੍ਹੇ ਆ ਔਰ ਇਹ ਪੂਰੀ ਜਿਹੜੀ ਹੈਗੀ ਹੈ ਇਸ ਤਰ੍ਹਾਂ ਦੀ ਨਵਜੋਤ ਸਿੰਘ ਸਿੱਧੂ ਦੇ ਜਿਹੜੇ ਆਲੇ ਦੁਆਲੇ ਜਿਹੜੇ ਉਹਨਾਂ ਦੇ ਏਡਜ਼ ਨੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਵੀ ਹੋਈਆਂ ਨੇ ਇਸ ਤਰ੍ਹਾਂ ਦੀਆਂ ਡਾਇਰੈਕਟ ਨਵਜੋਤ ਸਿੰਘ ਸਿੱਧੂ ਨਾਲ ਕੋਈ ਰੀਸੈਂਟਲੀ ਮੁਲਾਕਾਤ ਹੋਈ ਹੋਵੇ ਉਹਦੇ ਬਾਰੇ ਨਹੀਂ ਮੈਂ ਕਹਿ ਸਕਦਾ ਲੇਕਿਨ ਇਹ ਪੈਰਾਡਾਈਮ ਜਿਹੜੀ ਹੈ ਪੂਰੀ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ ਇਸੇ ਕਰਕੇ ਕੇਜਰੀਵਾਲ ਇਜ਼ ਮੋਰ ਦੈਨ ਕੇਅਰਫੁਲ ਕਿ ਉਹ ਸਿੱਧੂ ਵਾਸਤੇ ਕੋਈ ਇਸ ਤਰ੍ਹਾਂ ਦਾ ਲਫ਼ਜ਼ ਨਾ ਇਸਤੇਮਾਲ ਕਰ ਸਕਣ ਅਦਰਵਾਈਜ਼ ਸਾਨੂੰ ਪਤਾ ਹੀ ਹੈ ਪੋਲੀਟੀਕਲ ਡਿਸਕੋਰਸ ਸਾਡਾ ਜਿਹੜਾ ਹੈਗਾ ਉਹ ਕਿਸ ਲੈਵਲ ਤੱਕ ਜਾ ਚੁੱਕਾ ਹੈਗਾ ਚਾਹੇ ਉਹ ਅਕਾਲੀ ਦਲ ਵਾਲੇ ਹੋਣ ਕਾਂਗਰਸ ਵਾਲੇ ਹੋਣ ਕੀ ਹੁਣ ਜਿਹੜੀ ਭਾਸ਼ਾ ਵਰਤੀ ਜਾਂਦੀ ਕਈ ਵਾਰੀ ਗੁੱਸੇ ਦੇ ਵਿੱਚ ਆ ਕੇ ਈਵਨ ਅਸੈਂਬਲੀ ਤੱਕ ਨਹੀਂ ਬਖਸ਼ੀ ਗਈ ਪਰ ਕੇਜਰੀਵਾਲ ਦਾ ਇਹ ਜ਼ਾਹਿਰ ਹੈ ਕਿ ਜੇ ਉਹ ਨਹੀਂ ਕੁਛ ਕਹਿ ਰਹੇ ਤਾਂ ਉਹਨਾਂ ਨੂੰ ਪੂਰੀ ਉਮੀਦ ਹੈਗੀ ਹੈ ਔਰ ਉਹ ਸ਼ਾਇਦ ਕੱਲ੍ਹ 22 ਤਰੀਕ ਨੂੰ ਜਿਹੜੀ ਮੀਟਿੰਗ ਆ ਉਸਦੇ ਸਿੱਟਾ ਵੀ ਉਡੀਕਣਾ ਚਾਹੁੰਦੇ ਆ ਉਹਨਾਂ ਨੂੰ ਉਮੀਦ ਹੋਏਗੀ ਇਸ ਚੀਜ਼ ਦੀ ਠੀਕ ਹੈ ਮੈਂ ਇੱਕ ਛੋਟਾ ਬ੍ਰੇਕ ਲਊਂਗਾ ਹੋਰ ਬ੍ਰੇਕ ਤੋਂ ਵਾਪਸ ਆਵਾਂਗੇ ਪੰਜਾਬ ਦੇ ਵਿੱਚ ਪੋਲਰਾਈਜ਼ੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਸਵਾਲ ਇਸ ਕਰਕੇ ਵੱਡਾ ਹੋ ਰਿਹਾ ਕਿਉਂਕਿ ਆਮ ਆਦਮੀ ਪਾਰਟੀ ਨੇ ਜਿਸ ਤਰੀਕੇ ਨਾਲ ਸਿੱਖ ਸਮਾਜ ਦੀ ਗੱਲ ਕੀਤੀ ਹੈ ਅਤੇ ਬਾਕੀ ਪਾਰਟੀਆਂ ਜਿਹੜੇ ਏਜੰਡੇ 'ਤੇ ਚੱਲਦੀਆਂ ਪਈਆਂ ਉਹਦੇ ਵਿਚਾਲੇ ਇਹ ਸਮਝ ਆ ਰਿਹਾ ਕਿ ਜਿਹੜੀ ਆਪ ਕਹਿੰਦੀ ਸਹੀ ਰਾਜਨੀਤੀ ਬਦਲਣ ਆਏ ਆ ਉਹ ਆਪ ਉਸੇ ਰਾਜਨੀਤੀ ਦੇ ਅੰਗ ਸੰਗ ਚੱਲਦੀ ਹੋਈ ਦਿਖਾਈ ਦੇ ਰਹੀ ਹੈ ਵਾਪਸ ਆ ਰਿਹਾ ਸਵਾਲ ਇੱਕੋ ਪੁੱਛ ਰਹੇ ਹਾਂ ਮਿਸ਼ਨ ਪੰਜਾਬ ਲਈ ਆਪ ਦੇ ਕੌਮੀ ਕਨਵੀਨਰ ਦਾ ਅੰਮ੍ਰਿਤਸਰ ਵਿੱਚ ਕਿਹੜਾ ਐਲਾਨਾ ਵਾ ਭੁੱਗਲ ਸਾਹਿਬ ਇਹ ਪੋਲਰਾਈਜ਼ੇਸ਼ਨ ਦੀ ਗੱਲ ਵਾਰ ਵਾਰ ਪੰਜਾਬ 'ਚ ਹੁੰਦੀ ਹੈ ਹੁਣ ਆਮ ਆਦਮੀ ਪਾਰਟੀ ਉਸ ਪੋਲਰਾਈਜ਼ੇਸ਼ਨ ਵਿੱਚ ਆਪਦੇ ਆਪ ਨੂੰ ਲੈ ਕੇ ਆ ਕੀ ਹੈ ਅਸੀਂ ਇਹ ਮੰਨ ਕੇ ਚਰਚਾ ਨੂੰ ਅੱਗੇ ਵਧਾਈਏ ਭੁੱਗਲ ਸਾਹਿਬ ਦੇਖੋ
ਕਰਨ ਲੱਗ ਪਈ ਹੈ। ਉਹਨਾਂ ਦੇ ਕੋਲ ਨਵੀਂ ਰਾਜਨੀਤੀ ਦੀ ਜਿਹੜੀ ਉਹ ਗੱਲ ਕਹਿੰਦੇ ਹੈ, ਮੈਨੂੰ ਇਸ ਵੇਲੇ ਕੋਈ ਉਹਨਾਂ ਦੇ ਕੋਲ ਨਜ਼ਰ ਨਹੀਂ ਆ ਰਹੀ, ਕਿਉਂਕਿ ਪੰਜਾਬ ਦੀ ਨਵੀਂ ਰਾਜਨੀਤੀ ਜੇ ਚਲਾਉਣੀ ਹੋਵੇ ਤਾਂ ਬਹੁਤ ਸਾਰੀਆਂ ਗੱਲਾਂ ਕਹਿਣ ਤੋਂ ਗੁਰੇਜ਼ ਕੀਤਾ ਜਾ ਸਕਦਾ, ਔਰ ਬਹੁਤ ਸਾਰੀਆਂ ਐਸੀਆਂ ਗੱਲਾਂ ਜਿਹਨਾਂ ਦਾ ਜਵਾਬ ਲੋਕ ਤਲਾਸ਼ਦੇ ਹੈ, ਖਾਸ ਤੌਰ 'ਤੇ ਪੰਜਾਬ ਦੇ ਜਿਹੜੇ ਇਕਨੋਮਿਕ ਇਸ਼ੂਜ਼ ਨੇ, ਜਿਹੜੇ ਇੱਥੋਂ ਦੇ ਸੋਸ਼ਲ ਦੂਸਰੇ ਇਸ਼ੂਜ਼ ਨੇ, ਉਹਨਾਂ ਦੇ ਬਾਰੇ ਜਿਹੜੀ ਹੈ ਉਹ ਗੱਲ ਕਰਨ ਤੋਂ ਗੁਰੇਜ਼ ਕੀਤੀ ਹੈ। ਜਿਹੜਾ ਇਹ ਇੱਕ ਧਾਰਮਿਕ ਮੁੱਦਾ ਹੈ, ਜਿਹੜਾ ਇਮੋਸ਼ਨਲ ਮੁੱਦਾ ਜ਼ਿਆਦਾ, ਜਿਹੜਾ ਵਾਸਤਵਿਕਤਾ ਦੇ ਵਿੱਚ ਸ਼ਾਇਦ ਲੋਕਾਂ ਦੀ ਜਿਹੜੀ ਰੋਜ਼ਮਰਾ ਦੀਆਂ ਪ੍ਰੋਬਲਮਸ ਨਾਲ ਜਿਹੜਾ ਨਹੀਂ ਜੁੜਦਾ, ਉਹਦੀ ਗੱਲ ਉਹਨਾਂ ਨੇ ਜ਼ਰੂਰ ਕੀਤੀ ਹੈ। ਔਰ ਤੁਹਾਡੀ ਗੱਲ ਠੀਕ ਹੈ ਕਿ ਉਹ ਜਿਸ ਲੈਵਲ ਦੀ ਵੀ ਪੋਲਰਾਈਜੇਸ਼ਨ ਕਰ ਸਕਦੇ ਹੋਣ, ਜੋ ਵੀ ਕਰ ਸਕਦੇ ਹੋਣ, ਉਹ ਉਹਨਾਂ ਨੇ ਕੀਤਾ। ਇਹ ਜ਼ਾਹਿਰ ਹੈ ਪੰਜਾਬ 'ਚ ਅਕਸਰ ਜਿਹੜਾ ਚੀਫ ਮਿਨਿਸਟਰ ਜਿਹੜੇ ਨੇ ਉਹ ਸਿੱਖ ਫੇਸ ਹੀ ਰਹੇ ਨੇ, ਲੇਕਿਨ ਇਹ ਗੱਲ ਕਈ ਕਹਿਣ ਦੀ ਲੋੜ ਨਹੀਂ ਸੀਗੀ, ਔਰ ਉਹਨਾਂ ਨੇ ਜਿਹੜੀ ਕਹੀ ਹੈ ਤਾਂ ਉਹਦੇ ਪਿੱਛੇ ਕੋਈ ਖਾਸ ਮਕਸਦ ਜਿਹੜਾ ਇਹ ਹੋ ਸਕਦਾ ਇਸ ਨਾਲ ਨਹੀਂ। ਭਗਤ ਸਾਹਿਬ, ਜਿਹੜੀ ਚੀਜ਼ ਮੈਨੂੰ ਸਰ ਜਿੰਨੀ ਕੁ ਸਮਝ ਆਉਂਦੀ ਹੈ ਸਰ, ਮੈਨੂੰ ਇਹ ਸਮਝ ਆਉਂਦੀ ਹੈ, ਅਰਵਿੰਦ ਕੇਜਰੀਵਾਲ ਬਾਰੇ ਵਾਰ ਵਾਰ ਕਿਹਾ ਜਾਂਦਾ ਸੀ ਉਹ ਪੰਜਾਬ ਦਾ ਸੀਐਮ ਬਣਨਾ ਚਾਹੁੰਦੇ ਆ, ਉਹਨਾਂ ਨੇ ਆਪਦਿਆਂ ਬਾਰੇ ਵੀ ਕਿਹਾ ਤਾਂ ਮੈਂ ਵੀ ਇਸ ਦੌੜ 'ਚੋਂ ਬਾਹਰ ਹੈ। ਇੱਕ ਤਾਂ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ, ਦੂਜਾ ਇਹ ਸੁਨੇਹਾ ਦੇ ਜ਼ਿਆਦਾ ਇਹੀ ਸੁਨੇਹਾ, ਹਾਂ ਦੂਜਾ ਇਹ ਸੁਨੇਹਾ ਵੀ ਹੈ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਸ਼ਾਮਲ ਕਰ ਰਿਹਾ, ਕੁੰਵਰ ਵਿਜੇ ਪ੍ਰਤਾਪ ਸਿੰਘ ਸੀਐਮ ਫੇਸ ਨਹੀਂ ਹੈਗੇ। ਤੀਜਾ, ਭਗਵੰਤ ਮਾਨ ਨੂੰ ਨਾਲ ਬਿਠਾਇਆ ਸੀ, ਉਹਨਾਂ ਨੂੰ ਵੀ ਦੱਸਤਾ ਭਾਈ ਤੁਸੀਂ ਵੀ ਰੇਸ 'ਚੋਂ ਬਾਹਰ ਹੋ, ਅਤੇ ਇਸ ਹਾਂ ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਕਲੀਅਰ ਇਸ ਕਰਕੇ ਕਰਤੀਆਂ, ਇੱਕ ਲਾਈਨ ਦੇ ਨਾਲ ਕਲੀਅਰ ਕੀਤੀਆਂ ਵੀ ਭਾਈ ਕੋਈ ਚਿਹਰਾ ਆਊਗਾ ਤਾਂ ਬਾਹਰੋਂ ਹੀ ਆਊਗਾ, ਅੰਦਰ ਕੋਈ ਹੈ ਨਹੀਂਗਾ। ਮੈਨੂੰ ਇਹ ਸਮਝਾ ਭਗਤ ਸਾਹਿਬ, ਉਹਦਾ ਬਿਲਕੁਲ ਮੈਂ ਪਹਿਲਾਂ ਵੀ ਅਰਜ਼ ਕੀਤੀ ਹੈ ਕਿ ਉਹਨਾਂ ਦੇ ਇਸ ਬਿਆਨ ਦਾ ਇਹੀ ਮਤਲਬ ਜਾਂਦਾ ਹੈ ਕਿ ਅਸੀਂ ਸਿੱਖ ਫੇਸ ਜਿਹੜਾ ਤਲਾਸ਼ ਕਰ ਰਹੇ ਹਾਂ, ਜਿਹੜਾ ਸੋਰੀ ਸੀਐਮ ਫੇਸ ਤਲਾਸ਼ ਕਰ ਰਹੇ ਹਾਂ, ਉਹ ਸਾਨੂੰ ਹਾਲੇ ਤੱਕ ਮਿਲਿਆ ਨਹੀਂ, ਅਸੀਂ ਉਹਦੀ ਕੋਸ਼ਿਸ਼ ਜਾਰੀ ਹੈ। ਜੇ ਮਿਲਿਆ ਹੁੰਦਾ ਤਾਂ ਉਹਨੂੰ ਡਿਕਲੇਅਰ ਕਰਨ 'ਚ ਹਰਜ਼ ਕੋਈ ਨਹੀਂ ਸੀ, ਜੇ ਹੁੰਦਾ ਤਾਂ ਉਹਨੂੰ ਜਿਹੜਾ ਹੈਗਾ ਹੁਣ ਤੱਕ ਉਹਨਾਂ ਨੇ ਇਸਟੈਬਲਿਸ਼ ਕਰ ਦੇਣਾ ਚਾਹੀਦਾ ਸੀ, ਕਿਉਂਕਿ ਉਹਨਾਂ ਨੂੰ ਵਾਰ ਵਾਰ ਸਵਾਲ ਹੀ ਇਹ ਫੇਸ ਕਰਨਾ ਪੈ ਰਿਹਾ ਪੰਜਾਬ 'ਚ। ਇੱਕ ਜਿਹੜਾ ਦਲਿਤ ਕਾਰਡ ਸਾਰੀਆਂ ਪਾਰਟੀਆਂ ਖੇਡੇ, ਕੋਈ ਦਲਿਤ ਡਿਪਟੀ ਸੀਐਮ ਦੀ ਗੱਲ ਕਰਦਾ, ਕੋਈ ਦਲਿਤ ਸੀਐਮ ਦੀ ਗੱਲ ਕਰਦਾ, ਇਹਦੇ ਮਤਲਬ ਕੇਜਰੀਵਾਲ ਉਸ ਪੋਲਿਟਿਕਸ ਨੂੰ ਪਾਸੇ ਰੱਖ ਕੇ ਕੰਮ ਕਰਦੇ ਪਏ ਇਸ ਵਕਤ ਭਗਤ ਸਾਹਿਬ? ਨਹੀਂ, ਕੇਜਰੀਵਾਲ ਜਿਹੜੇ ਹੈਗੇ ਆ ਉਸ ਪਾਸੇ ਨੂੰ ਠੀਕ ਹੈ, ਉਹਨਾਂ ਨੇ ਸਟੇਟਮੈਂਟ ਕੋਈ ਨਹੀਂ ਆਈ, ਹੋ ਸਕਦਾ ਆਉਣ ਵਾਲੇ ਦਿਨਾਂ ਵਿੱਚ ਉਹ ਵੀ ਕੁਛ ਨਾ ਕੁਛ ਕਹਿਣ ਜਾਂ ਕੋਈ ਉਸ ਤਰ੍ਹਾਂ ਦੀ ਉਹਨਾਂ ਦੀ ਪ੍ਰੋਜੈਕਸ਼ਨ ਹੋਵੇ, ਲੇਕਿਨ ਕਿਉਂਕਿ ਇਸ ਵੇਲੇ ਜਿਹੜਾ ਹੈਗਾ ਇਨ ਦ ਗਿਵਨ ਸਰਕਮਸਟਾਂਸਿਸ ਪੰਜਾਬ ਦੇ ਵਿੱਚ ਅਸੀਂ ਜਾਣਦੇ ਹਾਂ ਦਲਿਤ ਪਾਪੂਲੇਸ਼ਨ ਬਹੁਤ ਹੈ, ਔਰ ਦਲਿਤ ਖਾਸ ਤੌਰ 'ਤੇ ਜਦੋਂ ਦਾ ਬਹੁਜਨ ਸਮਾਜ ਪਾਰਟੀ ਔਰ ਅਕਾਲੀ ਦਲ ਦਾ ਸਮਝੌਤਾ ਹੋਇਆ, ਦਲਿਤ ਜਿਹੜਾ ਕਾਰਡ ਹੈਗਾ ਉਹ ਪ੍ਰੋਮੀਨੈਂਟ ਹੋ ਗਿਆ, ਇਸ ਕਰਕੇ ਹਰ ਪਾਰਟੀ ਉਹਨੂੰ ਖੇਲਣਾ ਚਾਹੇਗੀ, ਉਹ ਵੀ ਕੋਈ ਨਾ ਕੋਈ ਉਹਦਾ ਤਰੀਕਾ ਕੱਢਣਗੇ ਸੂਨਰ ਔਰ ਲੇਟਰ, ਉਹਨਾਂ ਦੀ ਕੋਈ ਸਟੇਟਮੈਂਟ ਜ਼ਰੂਰ ਆਏਗੀ ਇਸ ਬਾਰੇ 'ਚ। ਕੇਜਰੀਵਾਲ ਸਾਹਿਬ ਨੇ ਜਿਹੜੀ ਸਟੇਟਮੈਂਟ ਦਿੱਤੀ ਹੈ ਸੰਗੇੜਾ ਸਾਹਿਬ, ਸਟੇਟਮੈਂਟ ਇਹ ਨਹੀਂ ਹੋਣੀ ਚਾਹੀਦੀ ਸੀ ਕਿ ਪੰਜਾਬ ਦਾ ਜਿਹੜਾ ਸੀਐਮ ਫੇਸ ਹੋਊਗਾ ਕਿਸਾਨ ਹੋਊਗਾ ਸੰਗੜਾ ਸਾਹਿਬ, ਕਿ ਤੁਹਾਡੀ ਤਰਜੀਹ ਲਿਸਟ ਵਿੱਚ ਉਹ ਨਾਮ ਨਹੀਂ ਹੈਗਾ ਸਰ ਕਿਸਾਨ, ਚਾਹੇ ਉਹ ਸਿੱਖ ਹੋਵੇ ਚਾਹੇ ਜਿਹੜਾ ਮਰਜ਼ੀ ਚਿਹਰਾ ਹੋਵੇ, ਕਿਸਾਨ ਫੇਸ ਨਹੀਂ ਤੁਸੀਂ ਕਹਿ ਸਕਦੇ ਸੀ ਜੇ ਤੁਸੀਂ ਵਾਕਈ ਰਾਜਨੀਤੀ ਬਦਲਣ ਦੀ ਗੱਲ ਕਰਦੇ ਹੋ ਸੰਗੜਾ ਸਾਹਿਬ? ਕੇ ਪੀ ਸਿੰਘ ਜੀ, ਦੇਖੋ ਸਾਡੇ ਕੋਲ ਸਾਰੀਆਂ ਆਪਸ਼ਨ ਓਪਨ ਨੇ, ਭੋਗਲ ਸਾਹਿਬ ਵੀ ਜੋ ਕਹਿ ਰਹੇ ਨੇ ਜਾਂ ਜਿਸ ਤਰ੍ਹਾਂ ਤੁਸੀਂ ਵੀ ਕੁਐਸਚਨ ਪੁੱਛ ਰਹੇ ਹੋ, ਦਿਸ ਇਜ਼ ਜੰਪਿੰਗ ਟੂ ਕਨਕਲੂਜ਼ਨ। ਤੁਸੀਂ ਅਸੀਂ ਜੋ ਪ੍ਰੈਸ ਨੇ ਸਵਾਲ ਪੁੱਛਿਆ, ਅਸੀਂ ਕੋਈ ਨੀਤੀ ਜਿਹੜੀ ਆ ਜੋ ਉਹਦੇ ਬਾਰੇ ਜਿੰਨਾ ਕੁ ਅਸੀਂ ਹੁਣ ਤੱਕ ਹੋਮਵਰਕ ਕੀਤਾ ਆ ਉਹਦੇ ਬਾਰੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਨੇ ਦੱਸਿਆ ਕਿ ਜਿੰਨਾ ਘੱਟੋ ਘੱਟ ਅਸੀਂ ਹੁਣ ਤੱਕ ਦੱਸ ਸਕਦੇ ਸੀਗੇ, ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਤੁਸੀਂ ਆਪਾਂ ਕਿਆਫੇ ਲਾਉਣ ਲੱਗ ਜਾਈਏ। ਸੰਗੜਾ ਸਾਹਿਬ, ਆਪਾਂ ਕਿਆਫੇ ਨਹੀਂ ਲਾਉਂਦੇ ਸਰ, ਸੰਗੜਾ ਸਾਹਿਬ ਮੈਂ ਤੁਹਾਡੀ ਗੱਲ ਤੇ ਆ ਜਾਂਦਾ ਸਰ, ਆਪਾਂ ਕਨਕਲੂਜ਼ਨ ਤੇ ਨਹੀਂ ਪਹੁੰਚਦੇ ਗੇ, ਜੰਪ ਨਹੀਂ ਕਰਦੇ ਸੰਗੜਾ ਸਾਹਿਬ, ਤੁਸੀਂ ਇਹ ਕਹਿੰਦੇ ਪੰਜਾਬੀ ਫੇਸ ਆਊਗਾ, ਕਿਉਂ ਨਹੀਂ ਕਹਿ ਸਕਦੇ? ਨਹੀਂ ਦੇਖੋ, ਬਿਲਕੁਲ ਸਿੱਖ ਫੇਸ ਹੋਏਗਾ, ਕਿਉਂਕਿ ਰੀਜਨ ਅਸੀਂ ਦੱਸਿਆ ਆ ਭਈ ਇੰਡੀਆ ਵਿੱਚ, ਇਕੱਲਾ ਇੰਡੀਆ 'ਚ ਨਹੀਂ, ਦੁਨੀਆ ਭਰ ਵਿੱਚ ਇੱਕੋ ਇੱਕ ਸੂਬਾ ਆ ਜਿੱਥੇ ਹਮੇਸ਼ਾ ਹੀ ਸਿੱਖ ਫੇਸ ਬਣਦਾ ਆ, ਔਰ ਸਿੱਖਾਂ ਦਾ ਹੱਕ ਵੀ ਬਣਦਾ, ਸਿੱਖ ਫੇਸ ਦੇ ਮੁੱਖ ਮੰਤਰੀ ਬਣਨ ਦਾ ਹੱਕ ਵੀ ਬਣਦਾ ਹੈ, ਬਹੁ ਗਿਣਤੀ ਸੂਬਾ ਆ, ਉਹਦੇ 'ਚ ਕੋਈ ਗਲਤ ਗੱਲ ਕੀ ਹੈ? ਅਸੀਂ ਕੋਈ ਇਹਦੇ 'ਚ ਪੋਲਰਾਈਜੇਸ਼ਨ ਨਾਲ ਵੀ ਨਹੀਂ ਜੁੜਦੀ ਹੈਗੀ ਗੱਲ ਇਹ। ਅੱਛਾ, ਪੋਲਰਾਈਜੇਸ਼ਨ ਨਹੀਂ ਜੁੜਦੀ, ਕਿਸ ਤਰ੍ਹਾਂ ਹੀ ਬਣਾਉਣੀ ਆ? ਅੱਛਾ, ਅਸੀਂ ਤਾਂ ਬਿਲਕੁਲ ਪੋਲਰਾਈਜੇਸ਼ਨ ਵਾਲੀ ਗੱਲ ਕੀਤੀ, ਬਾਕੀ ਦਲਿਤਾਂ ਦੀ ਗੱਲ ਜਿਹੜੀ ਆ ਕੋਈ ਨਹੀਂ ਇਗਨੋਰ ਕਰਦਾ, ਸਾਡੇ ਡਿਪਟੀ ਜਿਹੜੇ LOP ਨੇ ਉਹ ਵੀ ਦਲਿਤ ਨੇ, ਸਾਡੇ LOP ਵੀ ਦਲਿਤ ਨੇ, ਜਿਹੜੀ ਹੈਗੀ ਆ ਤਾਂ ਸਾਰਾ, ਅਸੀਂ ਤਾਂ ਧਰਮ ਨਿਰਪੱਖ ਪਾਰਟੀ ਆ, ਸਭ ਧਰਮਾਂ ਦਾ ਬਰਾਬਰ ਸਤਿਕਾਰ ਕਰਦੇ ਹਾਂ, ਜਾਤ ਪਾਤ ਤੋਂ ਉੱਪਰ ਆ, ਰੈਸ਼ਨੈਲਿਟੀ ਨਾਲ ਚੱਲਣ ਵਾਲੀ ਪਾਰਟੀ ਆ, ਅਸੀਂ ਆਪਣੇ ਬਿਲਕੁਲ ਅਸੂਲਾਂ 'ਤੇ ਚੱਲ ਰਹੇ, ਕੋਈ ਪੋਲਰਾਈਜੇਸ਼ਨ ਦੀ ਕੋਈ ਗੱਲ ਨਹੀਂ ਹੈ, ਆਮ ਆਦਮੀ ਜਿਹੜਾ ਹੈ ਸਾਡਾ ਉਹ ਕਰਕਸ ਹੈ। ਠੀਕ ਹੈ ਆਕੜੀ ਸਾਹਿਬ, ਇਹ ਧਰਮ ਨਿਰਪੱਖ ਪਾਰਟੀ ਹੈ ਅਤੇ ਇਹਨਾਂ ਨੇ ਕੋਈ ਪੋਲਰਾਈਜੇਸ਼ਨ ਨਹੀਂ ਕੀਤੀ, ਅਕਾਲੀ ਦਲ ਵੀ ਪੋਲਰਾਈਜੇਸ਼ਨ ਨਹੀਂ ਕਰਦਾ, ਆਕੜੀ ਸਾਹਿਬ ਠੀਕ ਕਹਿ ਰਿਹਾ ਮੈਂ? ਪੋਲਰਾਈਜੇਸ਼ਨ ਕਰਨਾ ਜਾਂ ਨਾ ਕਰਨਾ ਇਹਨਾਂ ਦਾ ਅੰਦਰੂਨੀ ਮਾਮਲਾ ਹੈ, ਪਰ KP ਜੀ ਜਿਹੜੀ ਗੱਲ ਤੁਸੀਂ ਕਿਹਾ ਕਿ ਕਾਲੀਆਂ ਝੰਡੀਆਂ ਨਾਲ ਸਵਾਗਤ ਹੋਇਆ ਮਾਣਯੋਗ ਮੁੱਖ ਮੰਤਰੀ ਦਿੱਲੀ ਕੇਜਰੀਵਾਲ ਦਾ ਪੰਜਾਬ 'ਚ, ਇਹਦਾ ਰਿਐਕਸ਼ਨ ਹੈ ਕਿ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ ਇਹਨਾਂ ਦੇ
ਪੋਲੀਟੀਕਲ ਪਾਰਟੀਆਂ ਦੇ ਇਦਾਂ ਹੀ ਕਾਲੇ ਝੰਡੇ ਲੈ ਕੇ ਵਿਰੋਧ ਕੀਤਾ ਸੀ, ਅੱਜ ਉਹਨਾਂ ਨਾਲ ਹੋ ਰਹੀ ਹੈ। ਆਕੜੀ ਸਾਹਿਬ, ਆਕੜੀ ਸਾਹਿਬ, ਆਕੜੀ ਸਾਹਿਬ, ਤੁਸੀਂ ਮੇਰੇ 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 ਪੂਰੇ ਸਵਾਲ ਦਾ ਜਵਾਬ ਤਾਂ ਦੇ ਦਿਓ ਨਾ, ਤੁਸੀਂ ਕਾਲੀਆਂ ਝੰਡੀਆਂ ਵੱਲ ਪਹਿਲਾਂ ਤੁਰ ਪਏ। ਆਕੜੀ ਸਾਹਿਬ, ਅਕਾਲੀ ਦਲ ਪੋਲਰਾਈਜੇਸ਼ਨ ਕਰਦਾ ਜਾਂ ਨਹੀਂ ਕਰਦਾ? ਪੋਲਰਾਈਜੇਸ਼ਨ ਸਾਨੂੰ ਕਰਨ ਦੀ ਲੋੜ ਕੀ ਹੈ? ਅਸੀਂ ਤਾਂ 100 ਸਾਲ ਪੁਰਾਣੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ। ਪੰਜਾਬ ਦੇ ਲੋਕਾਂ ਦੇ ਉੱਤੇ 5 ਵਾਰ ਪੰਜਾਬ ਦੇ ਲੋਕਾਂ ਦੇ ਦਿੱਤੇ ਅਸ਼ੀਰਵਾਦ ਨਾਲ ਸਰਕਾਰ ਹੰਡਾ ਚੁੱਕੇ ਹੈ, ਕੇਂਦਰ 'ਚ ਸਰਕਾਰਾਂ ਹੰਡਾ ਚੁੱਕੇ ਹੈ। ਸਾਨੂੰ ਪੋਲਰਾਈਜੇਸ਼ਨ ਕਰਨ ਦੀ ਲੋੜ ਨਹੀਂ, ਸਾਡੇ ਸਿਧਾਂਤ ਲੋਕਾਂ ਦੀ ਕਚਹਿਰੀ 'ਚ ਹੈ। ਠੀਕ ਹੈ, ਅਰਵਿੰਦ ਕੇਜਰੀਵਾਲ ਕਰਦੇ ਆ ਪੋਲਰਾਈਜੇਸ਼ਨ? 100% ਕਰ ਰਹੇ ਆ, 100%। ਉਹ ਜੇ ਪੋਲਰਾਈਜੇਸ਼ਨ ਨਹੀਂ ਕਰ ਰਹੇ ਤਾਂ ਇੱਥੇ ਆ ਕੇ ਇੱਕ ਮਜ਼ਹਬ ਨਾਲ ਇੱਕ ਧਰਮ ਨਾਲ ਕਾਰਡ ਖੇਡਣ ਦਾ ਮਤਲਬ ਕੀ ਹੈ? ਫੰਡਾਮੈਂਟਲ ਰਾਈਟ ਆ ਹਰ ਬੰਦਾ, ਹਰ ਪੋਲੀਟੀਕਲ ਪਾਰਟੀ ਚਾਹੁੰਦੀ ਹੈ ਕਿ ਉਹਨਾਂ ਦੇ ਨੁਮਾਇੰਦੇ ਅੱਗੇ ਆਉਣ। ਇੱਕ ਗੱਲ ਸੰਘੇੜਾ ਸਾਹਿਬ ਕਲੀਅਰ ਕਰਨ ਇਸ ਮੰਚ ਦੇ ਉੱਤੋਂ, ਮੈਂ ਕਹਿਣਾ ਚਾਹੂੰਗਾ ਕੇਪੀ ਜੀ ਕਿ ਇਹਦਾ ਮਤਲਬ ਜਿਵੇਂ ਭੋਗਲ ਸਾਹਿਬ ਨੇ ਤਸਦੀਕ ਕਰਤਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਕੋਲੇ ਕੋਈ ਏਡਾ ਲੀਡਰ ਹੈ ਨਹੀਂ ਜਿਹਦਾ ਪੰਜਾਬ ਦਾ ਮੁੱਖ ਮੰਤਰੀ ਦਾ ਕੈਂਡੀਡੇਟ ਬਣ ਸਕੇ, ਇਹਦਾ ਮਤਲਬ ਦੁਬਦਾ ਬਣ ਗਈ ਇਸ ਗੱਲ ਦੀ ਕਿ ਬਾਹਰੋਂ ਲਿਆਉਣਾ ਚਾਹੁੰਦੇ ਆ ਕੋਈ ਨਾ ਕੋਈ? ਨਹੀਂ, ਬਾਹਰੋਂ ਕਿਉਂ ਲਿਆਉਣਾ ਚਾਹੁੰਦੇ? ਤੁਹਾਡੇ ਵਿੱਚੋਂ ਕੋਈ ਚਿਹਰਾ ਹੋ ਸਕਦਾ, ਤੁਹਾਡੇ ਤੋਂ ਵੱਖ ਹੋਇਆ ਕੋਈ ਚਿਹਰਾ ਹੋ ਸਕਦਾ? ਤੁਸੀਂ ਉਹਨੂੰ ਰੂਲ ਆਊਟ ਕਿਉਂ ਕਰੀ ਬੈਠੇ ਹੋ ਆਕੜੀ ਸਾਹਿਬ? ਬੋਲੋ ਸੰਘੜਾ ਸਾਹਿਬ, ਬੋਲੋ। ਮੈਂ ਇਹ ਕਹਿ ਰਿਹਾ ਕਿ ਕੇਜਰੀਵਾਲ ਸਾਹਿਬ ਜਿਹਦਾ ਵੀ ਅਨਾਊਂਸ ਕਰਨਗੇ ਜਾਂ ਪਾਰਟੀ ਜਿਹੜੀ ਆ ਜਿਹਦਾ ਵੀ ਫੈਸਲਾ ਕਰੇਗੀ, ਉਹ ਜੇ ਵੱਡਾ ਚਿਹਰਾ ਨਹੀਂ ਵੀ ਹੈ ਰਾਤੋ ਰਾਤ ਵੱਡਾ ਬਣ ਜਾਏਗਾ, ਕੋਈ ਗੁਣਾਂ ਵਾਲਾ ਵਿਅਕਤੀ ਹੋਏਗਾ, ਉਹਦਾ ਮਤਲਬ ਇਹ ਵੀ ਨਹੀਂ ਹੈ ਕਿ ਭਗਵੰਤ ਮਾਨ ਸਾਹਿਬ ਛੋਟੇ ਆ। ਮੈਂ ਪਹਿਲਾਂ ਹੀ ਦੱਸ ਚੁੱਕਾ ਹਾਂ ਜਿੰਨੀਆਂ ਕੁਆਲਿਟੀਜ਼ ਭਗਵੰਤ ਮਾਨ ਸਾਹਿਬ 'ਚ ਹੈਗੀਆਂ, ਬਹੁਤ ਜ਼ਿਆਦਾ ਕੁਆਲਿਟੀਜ਼ ਆ, ਨਾ ਕਿਸੇ ਤੋਂ ਡਰਦੇ ਆ, ਉਹ ਪੂਰੀ ਨੌਲੇਜ ਆ ਉਹਨਾਂ ਨੂੰ, ਦਲੇਰ ਵਿਅਕਤੀ ਨੇ, ਟਕਸਾਲੀ ਆਪੀਐਨ ਨੇ। ਸੋ ਇੱਦਾਂ ਦੀ ਕੋਈ ਗੱਲ ਨਹੀਂ ਹੈ। ਜਿੰਨਾ ਬਾਦਲ ਪਰਿਵਾਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿਰੁੱਧ ਡਟ ਕੇ ਬੋਲਿਆ ਮਾਫੀਆ ਰਾਜ ਦੇ ਖਿਲਾਫ, ਹੋਰ ਕੋਈ ਲੀਡਰ ਇੰਨਾ ਨਹੀਂ ਬੋਲਿਆ ਹੈਗਾ। ਤੇ ਹਰਪਾਲ ਚੀਮਾ ਬਾਰੇ ਤੁਹਾਡਾ ਕੀ ਖਿਆਲ ਹੈ? ਹਰਪਾਲ ਚੀਮਾ ਬਾਰੇ ਕੀ ਖਿਆਲ ਹੈ? ਸੰਘੜਾ ਸਾਹਿਬ ਬਹੁਤ ਵਧੀਆ ਰੋਲ ਨਿਭਾਇਆ ਉਹਨਾਂ ਨੇ। ਸੰਘੜਾ ਸਾਹਿਬ, ਹਰਪਾਲ ਚੀਮਾ ਬਾਰੇ ਕੀ ਖਿਆਲ ਹੈ? ਕੁਲਤਾਰ ਸੰਧੂਆਂ ਬਾਰੇ ਕੀ ਖਿਆਲ ਹੈ? ਬਹੁਤ ਵਧੀਆ ਨੇ ਹਰਪਾਲ ਚੀਮਾ ਜੀ, ਸਾਡੇ ਭਰਾ ਨੇ, ਐਲਓਪੀ ਦੇ ਤੌਰ ਤੇ ਬਹੁਤ ਕੰਮ ਕਰਦੇ, ਦਿਨ ਰਾਤ ਕੰਮ ਕਰਦੇ ਰਹਿੰਦੇ ਆ, ਉਹ ਬਹੁਤ ਡਾਊਨ ਟੂ ਅਰਥ ਨੇ, ਸਾਰੇ ਹੀ ਸਾਡੇ ਬੰਦੇ ਹੈ ਹੀ ਇਦਾਂ ਦੇ ਜਿਹੜੇ ਮੋਹਰੇ ਲੱਗੇ ਆ। ਚਲੋ, ਤੁਹਾਡੇ ਪਾਰਟੀ 'ਚ ਸੀਐਮ ਫੇਸ ਹੈਗਾ, ਭੋਗਲ ਸਾਹਿਬ ਗਲਤ ਕਹਿ ਰਹੇ ਆ? ਨਹੀਂ, ਇਹ ਨਹੀਂ, ਹੁਣ ਇਹ ਮੈਨੂੰ ਨਹੀਂ ਇੰਨਾ ਪਤਾ, ਇਹ ਨਹੀਂ ਮੈਂ ਕਹਿ ਸਕਦਾ, ਇਹ ਤਾਂ ਪਾਰਟੀ ਨੇ ਦੇਖਣਾ ਆ। ਦੇਖੋ, ਗੱਲ ਸੁਣੋ, ਤੁਸੀਂ ਸਿੱਧੂ ਸਾਹਿਬ ਦੀ ਗੱਲ ਵੀ ਹੁਣ ਕਰਦੇ ਸੀਗੇ, ਹੋਰ ਵੀ ਕਰਦੇ ਸੀ। ਦੇਖੋ, ਜਿਹੜੀ ਚੀਜ਼ ਫਾਈਨਲ ਨਹੀਂ ਅਸੀਂ ਹਜੇ ਕੀਤੀ ਉਹਦੇ ਬਾਰੇ ਕਿੱਦਾਂ ਕਹਿ ਸਕਦੇ ਹਾਂ? ਸਾਡੀ ਪਾਰਟੀ ਦੇ ਦਰਵਾਜ਼ੇ ਬਿਲਕੁਲ ਠੀਕ ਹੈ, ਕੋਈ ਸਨਸਨੀਖੇਜ ਗੱਲ ਥੋੜੀ ਆ। ਸਿੱਧੂ ਸਾਹਿਬ ਲਈ ਵੀ ਖੁੱਲੇ ਆ, ਪ੍ਰਗਟ ਸਿੰਘ ਲਈ ਵੀ ਖੁੱਲੇ ਆ, ਔਰ ਉਸ ਹਰ ਆਗੂ ਲਈ ਖੁੱਲੇ ਜਿਹੜਾ ਪੰਜਾਬ ਦਾ ਭਲਾ ਚਾਹੁੰਦਾ। ਅਸੀਂ ਕਦੋਂ ਕਹਿੰਦੇ ਦਰਵਾਜ਼ੇ ਬੰਦ ਕਰ ਲੈ? ਤੁਸੀਂ ਪ੍ਰਗਟ ਸਿੰਘ ਕਹਿ ਕੇ ਵਿੱਚ। ਹਾਂ, ਰੋਪੜ ਸਾਹਿਬ, ਪੋਲਰਾਈਜੇਸ਼ਨ ਕਿਹੜੀ ਪਾਰਟੀ ਕਰਦੀ ਪਈ ਪੰਜਾਬ 'ਚ ਇਸ ਵੇਲੇ? ਤੁਸੀਂ ਕਰਦੇ ਪਏ ਹੋ ਜਾਂ ਅਕਾਲੀ ਦਲ ਜਾਂ ਬੀਜੇਪੀ, ਅਕਾਲੀ ਦਲ ਬਸਪਾ ਜਾਂ ਆਮ ਆਦਮੀ ਪਾਰਟੀ? ਦੇਖੋ, ਗੱਲ ਇਹ ਹੈ ਕੇਪੀ ਜੀ ਵੀ ਪੋਲਰਾਈਜੇਸ਼ਨ ਹਰ ਪਾਰਟੀ ਪਹਿਲਾਂ ਕੋਸ਼ਿਸ਼ ਕਰਦੀ ਹੈ। ਇਹ ਸਭ ਤੋਂ ਵੱਡੀ ਚੈਂਪੀਅਨ ਪੋਲਰਾਈਜੇਸ਼ਨ ਦੀ ਹੈਗੀ ਬੀਜੇਪੀ, ਪਹਿਲਾਂ ਉਹਨੇ ਕੋਸ਼ਿਸ਼ ਕੀਤੀ, ਠੀਕ ਹੈ, ਉਹ ਵੀ ਪੋਲਰਾਈਜੇਸ਼ਨ ਦੀ ਜਿਹੜੀ ਹੈਗੀ ਆ ਉਹ ਕਰ ਰਹੇ ਆ, ਔਰ ਪਿੱਛੇ ਅਕਾਲੀ ਦਲ ਵੀ ਨਹੀਂ ਰਿਹਾ, ਅਕਾਲੀ ਦਲ ਨੇ BSP ਨਾਲ ਰਲ ਕੇ ਵੀ ਪੋਲਰਾਈਜੇਸ਼ਨ ਦੀ ਕੋਸ਼ਿਸ਼ ਕੀਤੀ। ਬਿੱਟੂ ਜੀ ਦੇ ਮਸਲੇ ਨੂੰ ਕਿਸ ਤਰੀਕੇ ਨਾਲ ਉਛਾਲਿਆ, ਉਹਨੂੰ ਜਿਸ ਤਰੀਕੇ ਦੇ ਨਾਲ ਉਛਾਲਿਆ, ਸਾਰੇ ਪਬਲਿਕ ਡੋਮੇਨ 'ਚ ਸਾਰੇ ਸਪਾ ਸਮਝਦੇ ਆ। ਔਰ ਹੁਣ ਜੋ ਕਾਰਡ ਕੇਜਰੀਵਾਲ ਸਾਹਿਬ ਖੇਡ ਰਹੇ ਨੇ, ਮੇਰੇ ਖਿਆਲ ਦੇ ਵਿੱਚ ਅੱਜ ਤੱਕ ਕਦੇ ਕਿਸੇ ਪੋਲੀਟੀਕਲ ਪਾਰਟੀ ਨੇ, ਈਵਨ ਅਕਾਲੀ ਦਲ ਨੇ ਵੀ ਨਹੀਂ ਇਹ ਕਦੇ ਕਿਹਾ ਵੀ ਸਾਡਾ ਜਿਹੜਾ ਮੁੱਖ ਮੰਤਰੀ ਫੇਸ ਆ ਉਹ ਸਿੱਖ ਹੋਊਗਾ। ਔਰ ਅੱਜ ਪੋਲੀਟੀਕਲੀ ਇੱਕ ਤੁਸੀਂ ਕਮਿਊਨਿਟੀ ਦੀ ਗੱਲ ਕਰਕੇ, ਮੇਰੇ ਖਿਆਲ ਦੇ ਵਿੱਚ ਇਹਨੂੰ ਪੋਲਰਾਈਜੇਸ਼ਨ ਨਹੀਂ ਕਹਾਂਗੇ ਤਾਂ ਹੋਰ ਅਸੀਂ ਕੀ ਕਹਾਂਗੇ? ਇਸ ਕਰਕੇ ਇਹਨਾਂ ਨੇ ਬਿਲਕੁਲ ਕੋਸ਼ਿਸ਼ ਕੀਤੀ ਹੈ, ਔਰ ਇਹ ਜਿਹੜੀ ਪੋਲਰਾਈਜੇਸ਼ਨ ਕੇਜਰੀਵਾਲ ਸਾਹਿਬ ਕਰਨ ਦੀ ਕੋਸ਼ਿਸ਼ ਕਰ ਰਿਹਾ, ਇਹ ਇੱਕ ਇਸ ਜਿਹੜੇ ਹਾਲਾਤਾਂ ਦੇ ਵਿੱਚ ਇੱਕ ਡੇਂਜਰਸ ਗੇਮ ਹੈ, ਇਹ ਨਹੀਂ ਅਸੀਂ ਬਰਦਾਸ਼ਤ ਕਰ ਸਕਦੇ, ਕਿਉਂਕਿ ਸਾਡੀ ਇੱਕ ਸੈਂਸਿਟਿਵ ਸਟੇਟ ਹੈ, ਬਾਰਡਰ ਸਟੇਟ ਹੈ, ਇਹਨੂੰ ਨਾ, ਮੇਰੀ ਬੇਨਤੀ ਇਹਨਾਂ ਨੂੰ ਕਿਰਪਾ ਕਰਕੇ ਵੀ ਇੱਦਾਂ ਦੇ ਕਾਰਡ ਨਾ ਖੇਲੋ, ਇਹ ਕੋਈ ਬਹੁਤ ਇਹ ਸਾਡੇ ਸੂਬੇ ਦੇ ਹਿੱਤ 'ਚ ਨਹੀਂ ਹੈਗੇ। ਚਲੋ, ਮੈਂ ਇੱਕ ਹੋਰ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ। ਬਹੁਤ ਸੰਜੀਦਾ ਚਰਚਾ ਹੋ ਰਹੀ ਹੈ ਅੱਜ, ਕੇਜਰੀਵਾਲ ਦੇ ਸਿੱਖ ਘਾਟ 'ਚ ਕਿਹੜਾ ਮਿਸ਼ਨ ਹੈਗਾ? ਕੋਸ਼ਿਸ਼ ਕਰ ਰਹੇ ਹਾਂ ਸਾਰੇ ਸਵਾਲਾਂ ਦਾ ਜਵਾਬ ਮਿਲਣ, ਪਰ ਇਹਨਾਂ ਸਵਾਲਾਂ ਦੇ ਜਵਾਬ ਦੇ ਵਿਚਾਲੇ ਕੀ RSS ਅਤੇ BJP ਦੇ ਪਦ ਚਿੰਨ੍ਹਾਂ 'ਤੇ ਤਾਂ ਨਹੀਂ ਚੱਲਦੇ ਪਏ ਕੇਜਰੀਵਾਲ? ਇਹ ਸਵਾਲ ਕਿਉਂ ਨਹੀਂ ਪੁੱਛਿਆ ਜਾ ਰਿਹਾ? ਵਾਪਸ ਆ ਕੇ ਪੁੱਛੂੰਗਾ।
ਕਨਵੀਨਰ ਪੰਜਾਬ ਲਈ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਦਾ ਅੰਮ੍ਰਿਤਸਰ ਵਿੱਚ ਕਿਹੜਾ ਐਲਾਨਨਾਮਾ? ਭੁੱਗਲ ਸਾਹਿਬ, ਜਦੋਂ ਆਮ ਆਦਮੀ ਪਾਰਟੀ ਸੰਘਰਸ਼ ਕਰਦੀ ਹੈ, ਉਸ ਸੰਘਰਸ਼ ਤੋਂ ਪਹਿਲਾਂ ਇੱਕ ਮੁਹਿੰਮ ਛਿੜਦੀ ਅੰਨਾ ਹਜ਼ਾਰੇ ਮੂਵਮੈਂਟ, ਅਤੇ ਅੰਨਾ ਹਜ਼ਾਰੇ ਮੂਵਮੈਂਟ ਨੂੰ ਸਾਥ ਦਿੱਤਾ ਸੀਗਾ ਸੰਘ ਨੇ, ਭੁੱਗਲ ਸਾਹਿਬ ਬਿਲਕੁਲ ਦਿੱਤਾ ਸੀ। ਹਾਂ, ਉਸ ਤੋਂ ਬਾਅਦ ਇਹ ਮੂਵਮੈਂਟ ਹੈ ਜਿਹੜੀ ਪੋਲੀਟੀਕਲ ਪਾਰਟੀ ਦੇ ਰੂਪ ਵਿੱਚ ਬਾਹਰ ਆਉਂਦੀ ਹੈ। ਇਹਨਾਂ ਦੇ ਜਿਹੜੇ ਵੱਡੇ ਵੱਡੇ ਲੀਡਰ ਸੀ ਸਾਰੇ ਆਪਦੀ ਜਗ੍ਹਾ ਸੈੱਟ ਹੋਏ ਆ ਸਰ, ਮੈਨੂੰ ਉਹਨਾਂ ਨਾਮ ਲੈਣ ਦੀ ਜ਼ਰੂਰਤ ਨਹੀਂ, ਸਾਰਿਆਂ ਨੂੰ ਪਤਾ। ਬਿਲਕੁਲ ਬਿਲਕੁਲ, ਅਰਵਿੰਦ ਕੇਜਰੀਵਾਲ ਸਾਹਿਬ ਨੇ ਜਿਸ ਤਰੀਕੇ ਨਾਲ ਲਕਸ਼ਮੀਕਾਂਤਾ ਚਾਵੜਾ ਨਾਲ ਮੁਲਾਕਾਤ ਕੀਤੀ ਹੈ, ਮੈਂ ਉਸ ਮੁਲਾਕਾਤ ਦੇ ਕੋਈ ਮਾਇਨੇ ਨਹੀਂ ਕੱਢਣਾ ਚਾਹੁੰਦਾ ਗਾ, ਪਰ ਭੁੱਗਲ ਸਾਹਿਬ ਜਦੋਂ ਇਸ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਜੋ ਜਿਸ ਤਰੀਕੇ ਨਾਲ ਕੰਮ ਕਰਦੇ ਪਏ, ਉਹ ਲੱਗਦਾ ਪਿਆ ਸੰਘ ਅਤੇ ਬੀਜੇਪੀ ਦੀ ਪਰਿਭਾਸ਼ਾ ਨੂੰ ਉਹ ਅੱਗੇ ਵਧਾਉਣ ਵਿੱਚ ਲੱਗੇ ਹੋਏ ਆ। ਭੁੱਗਲ ਸਾਹਿਬ, ਤੁਹਾਨੂੰ ਇਹ ਲੱਗਦਾ ਜਾਂ ਨਹੀਂ ਲੱਗਦਾ? ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਦੇ ਪਰਕ ਉਤਰੇ ਗਏ ਆ ਦਿੱਲੀ ਵਿੱਚ, ਉੱਥੋਂ ਇਹ ਲੱਗਦਾ ਕਿ ਨਹੀਂ, ਪਰ ਜਿੱਥੋਂ ਉਹ ਹੁਣ ਚੱਲਦੇ ਪਏ ਉੱਥੋਂ ਲੱਗਦਾ। ਹਾਂ ਬੋਲੋ। ਕੇਪੀ ਜੀ, ਦੋ ਚੀਜ਼ਾਂ ਮੈਂ ਇੱਥੇ ਕੋਟ ਕਰੂੰਗਾ ਜਿਹੜੀਆਂ ਇਤਿਹਾਸਿਕ ਹੋ ਚੁੱਕੀਆਂ ਹੁਣ। ਨੰਬਰ 1, ਜਦੋਂ ਆਮ ਆਦਮੀ ਪਾਰਟੀ ਦੀ ਦੁਬਾਰਾ ਗਵਰਨਮੈਂਟ ਬਣੀ, ਇਲੈਕਸ਼ਨ ਜਿੱਤੇ ਕੇਜਰੀਵਾਲ ਸਾਹਿਬ, ਜਿਹੜੀ ਪਬਲਿਕ ਰੈਲੀ ਹੋਈ, ਮੈਂ ਉਹਨੂੰ ਵਾਚ ਕਰ ਰਿਹਾ ਸੀ, ਦੇਖ ਰਿਹਾ ਸੀ। ਕੇਜਰੀਵਾਲ ਸਾਹਿਬ ਨੇ ਉੱਥੇ ਖਾਸ ਤੌਰ 'ਤੇ ਅਨਾਊਂਸ ਕੀਤਾ ਕਿ ਜੀ ਅਸੀਂ ਹੁਣ ਸਾਰੇ, ਸਾਡੇ ਰਿਜ਼ਲਟ ਆ ਗਏ, ਸਾਡੇ ਸਾਰੇ MLA ਜਿੱਤ ਗਏ, ਸਾਡੇ ਸਾਡੇ MLA ਇਕੱਠੇ ਹੋ ਗਏ, ਔਰ ਹਮ ਅਬ ਯਹਾਂ ਸੇ ਸਿੱਧੇ ਹਨੂੰਮਾਨ ਮੰਦਿਰ ਜਾਏਂਗੇ। ਜੇ ਤੁਸੀਂ ਸੈਕੂਲਰਿਜ਼ਮ ਦਾ ਪਾਠ ਪੜ੍ਹਾਉਂਦੇ ਹੋ ਜਾਂ ਕਰਦੇ ਹੋ, ਤੁਸੀਂ ਇੱਦਾਂ ਦੇ ਜਿਹੜਾ ਰਿਲੀਜੀਅਸ ਸਿੰਬੋਲਿਜ਼ਮ ਹੈ ਉਹਦੀ ਕੀ ਲੋੜ ਹੈ? ਦਿੱਲੀ ਦੇ ਵਿੱਚ ਜਿਹੜਾ ਹੈਗਾ ਉਹ ਬਹੁਤ ਕੁਛ ਹੈ, ਉੱਥੇ ਆਮ ਆਦਮੀ ਪਾਰਟੀ ਦੇ ਮੁਸਲਿਮ ਮੈਂਬਰ ਵੀ ਜਿੱਤੇ, ਉੱਥੇ ਸਿੱਖ ਮੈਂਬਰ ਵੀ ਜਿੱਤੇ, ਦੂਸਰੇ ਵੀ ਜਿੱਤੇ, ਤੁਸੀਂ ਇਸ ਨੂੰ ਰਹਿਣ ਦਿਓ। ਤੁਸੀਂ ਸਪੈਸ਼ਲੀ ਜਿਹੜਾ ਹੈਗਾ ਉਹ ਉਸ ਇੱਕ ਰਿਲੀਜੀਅਸ ਪਲੇਸ 'ਤੇ ਜਾ ਰਹੇ ਹੋ, ਰਿਲੀਜੀਅਸ ਪਲੇਸ 'ਤੇ ਅਦਰਵਾਈਜ਼ ਜਾਣਾ ਕੋਈ ਮਾੜਾ ਨਹੀਂ ਪ੍ਰਾਈਵੇਟ ਕਪੈਸਿਟੀ 'ਚ, ਲੇਕਿਨ ਤੁਸੀਂ ਪੋਲੀਟੀਕਲ ਸਟੇਟਮੈਂਟ ਦੇ ਰਹੇ ਹੋ। ਫਿਰ ਇਲੈਕਸ਼ਨ ਦੇ ਤੋਂ ਛੇਤੀ ਬਾਅਦ ਜਿਹੜੇ ਉੱਥੇ ਦਿੱਲੀ ਦੇ ਵਿੱਚ ਰਾਇਟਸ ਹੋਏ, ਇਲੈਕਸ਼ਨ ਦੇ ਦੌਰਾਨ ਹੀ ਜਿਹੜਾ ਉਹ ਸਾਰਾ ਪ੍ਰੋਸੈਸ ਸ਼ੁਰੂ ਹੋ ਗਿਆ ਸੀਗਾ, ਕੇਜਰੀਵਾਲ ਨੇ ਉਹਨਾਂ ਇੰਨੇ ਲੋਕ ਉੱਥੇ ਮਰੇ, ਇੰਨਾ ਨੁਕਸਾਨ ਹੋਇਆ, ਕੇਜਰੀਵਾਲ ਨੇ ਇੱਕ ਸਟੇਟਮੈਂਟ ਤੱਕ ਨਹੀਂ ਉਹਨਾਂ ਦਿਨਾਂ ਦੇ ਵਿੱਚ ਦਿੱਤੀ ਕਿ ਇਹ ਮਾੜਾ ਹੋ ਰਿਹਾ, ਚੰਗਾ ਹੋ ਰਿਹਾ, ਨਾ ਉਹ ਉਹਨਾਂ ਇਲਾਕਿਆਂ ਨੂੰ ਵਿਜ਼ਿਟ ਕਰਨ ਗਏ ਜਿੱਥੇ ਇੰਨੇ ਲੋਕ ਮਰੇ। ਸੋ ਸਪਸ਼ਟ ਹੈਗਾ ਕਿ ਉਹ ਜਿਹੜਾ ਹੈਗਾ ਇਹ ਕਮਿਊਨਲ ਇਸ਼ੂਜ਼ ਨੂੰ ਜਿਹੜਾ ਦੇਖ ਕੇ ਚੱਲਦੇ ਆ, ਔਰ ਉਸ ਤਰ੍ਹਾਂ ਦੀ ਜਿਹੜੀ ਸਟ੍ਰੈਟਜੀ ਉਹ ਯੂਥ ਪੋਲੀਟਿਕਸ 'ਤੇ ਵੀ ਯੂਜ਼ ਕਰਨ ਤੋਂ ਗੁਰੇਜ਼ ਨਹੀਂ ਕਰਦੇ। ਔਰ ਅੱਜ ਦੀ ਸਟੇਟਮੈਂਟ ਜਿਹੜੀ ਉਹਨਾਂ ਨੇ ਕਹੀ ਕਿ ਹਮ 6 ਮਾਰਚ ਸੇ ਦੇਂਗੇ, ਜਿੱਦਾਂ ਮੇਰੇ ਬਾਕੀ ਸਾਥੀਆਂ ਨੇ ਵੀ ਕਿਹਾ, ਅੰਡਰਸਟੂਡ ਹੀ ਆ ਕਿ ਪੰਜਾਬ ਸਿੱਖ ਹੀ ਚੀਫ ਮਿਨਿਸਟਰ ਹੁੰਦਾ, ਕਦੇ ਇਸ ਦੀ ਕਹਿਣ ਦੀ ਲੋੜ ਨਹੀਂ ਪੈਂਦੀ। ਜਦੋਂ ਤੁਸੀਂ ਸਪੈਸੀਫਿਕਲੀ ਕਹਿੰਦੇ ਹੋ ਤਾਂ ਇਟ ਕਨਵੇਅ ਸਰਟਨ ਮੈਸੇਜ, ਤੋ ਇਹ ਡਾਊਟ ਤਾਂ ਉਹਦੇ ਉੱਤੇ ਕ੍ਰੀਏਟ ਬਿਲਕੁਲ ਹੁੰਦਾ। ਇਹ ਸੰਘ ਤੇ ਬੀਜੇਪੀ ਦੀ ਲਾਈਨ ਤਾਂ ਨਹੀਂ ਹੈ ਅਰਵਿੰਦ ਕੇਜਰੀਵਾਲ ਦੀ? ਉਸ ਪਾਸੇ ਨੂੰ ਝੁਕਾ ਤਾਂ ਹੈ ਜੀ ਬਿਲਕੁਲ, ਕਿਉਂਕਿ ਇਹ ਜਿਹੜੀ ਲਕਸ਼ਮੀਕਾਂਤਾ ਚਾਵਲਾ ਵਾਲਾ ਜਿਹੜਾ ਐਪੀਸੋਡ ਹੋਇਆ, ਉਹ ਕਿਉਂਕਿ ਪਿਛਲੇ ਦੋ ਦਿਨ ਤੋਂ ਸੁਣਨ 'ਚ ਆ ਰਿਹਾ ਸੀਗਾ ਕਿ ਲਕਸ਼ਮੀਕਾਂਤਾ ਚਾਵਲਾ ਦੀ ਵੀ ਪੋਸੀਬਿਲਟੀ ਹੈ, ਮੈਨੂੰ ਇਹ ਸੁਣਨ 'ਚ ਮਿਲਦਾ ਰਿਹਾ ਇੱਥੇ ਕਿ ਲਕਸ਼ਮੀਕਾਂਤਾ ਚਾਵਲਾ ਦੀ ਵੀ ਪੋਸੀਬਿਲਟੀ ਹੈ ਕਿ ਉਹਦੀ ਉਹ ਇਸ ਪਾਰਟੀ ਦੇ ਵਿੱਚ ਆ ਜਾਣ। ਮੈਂ ਬੜਾ ਹੈਰਾਨ ਹੋਇਆ ਕਿ ਇੱਕ ਜਿਹੜੀ ਮਤਲਬ ਹਾਰਡ ਲਾਈਨਰ RSS ਕਾਡਰ ਤੋਂ ਹੈਗੇ ਨੇ ਉਹ, ਔਰ ਉਹ ਪਾਰਟੀ 'ਚ ਸ਼ਾਮਿਲ ਹੋਣਗੇ ਤਾਂ ਕੀ ਮੈਸੇਜ ਜਾਊਗਾ? ਇਹਦਾ ਮਤਲਬ ਕੁਛ ਨਾ ਕੁਛ ਚੱਲ ਰਿਹਾ ਸੀਗਾ, ਅਤੇ ਜਿਹੜੇ ਉਹਨਾਂ ਦੇ ਅੱਜ ਉਹਨਾਂ ਨੇ ਇਹ ਸ਼ੋਅ ਕੀਤਾ ਕਿ ਮੈਂ ਸਪੋਨਟੇਨੀਅਸਲੀ ਉਹਨਾਂ ਨੂੰ ਮਿਲਿਆ ਅਤੇ ਉਹਨਾਂ ਦੇ ਪੈਰੀਆਂ ਚਲਾ ਰਿਹਾ, ਉਹ ਸ਼ਾਇਦ ਪਬਲਿਕ 'ਚ ਤਾਂ ਕੰਜ਼ੂਮ ਹੋ ਜਾਏ, ਲੇਕਿਨ ਇਨਸਾਈਡ ਗੱਲ ਇਹ ਚੱਲਦੀ ਰਹੀ ਹੈ ਕਿ 2 ਦਿਨ ਤੋਂ ਕਿ ਲਕਸ਼ਮੀਕਾਂਤਾ ਚਾਵਲਾ ਨੂੰ ਉਹਨਾਂ ਨੇ ਮਿਲਣਾ। ਠੀਕ ਹੈ ਸੰਗੜਾ ਸਾਹਿਬ, ਸਿੱਖ ਸਮਾਜ ਦਾ ਚਿਹਰਾ ਹੋਊਗਾ ਪੰਜਾਬ ਦਾ ਮੁੱਖ ਮੰਤਰੀ ਆਮ ਆਦਮੀ ਪਾਰਟੀ ਦਾ? ਤੁਹਾਡੇ ਵਿਰੋਧੀ ਤਾਂ ਇਹ ਵੀ ਕਹਿੰਦੇ ਆ ਵੀ ਜੋ ਸਰਕਾਰ ਬਣੂਗੀ ਉਹ ਦੇਖਾਂਗੇ ਨਾ, ਹੁਣ ਤਾਂ ਚਿਹਰਾ ਲੈ ਕੇ ਬੈਠੇ ਰਹੋ ਤੁਸੀਂ। ਸੰਗੜਾ ਸਾਹਿਬ, ਮੈਂ ਉਹ ਸਵਾਲ ਨਹੀਂ ਕਰ ਰਿਹਾ, ਵਿਰੋਧੀਆਂ ਦਾ ਕੰਮ ਹੈ ਸਿਆਸਤ ਕਰਨਾ, ਮੈਂ ਤੁਹਾਨੂੰ ਇਹ ਸਵਾਲ ਕਰ ਰਿਹਾ, ਦਿੱਲੀ ਦੀ ਆਮ ਆਦਮੀ ਪਾਰਟੀ ਸਰਕਾਰ ਵਿੱਚ ਸਿੱਖ ਸਮਾਜ 'ਚੋਂ ਕਿੰਨੇ ਚਿਹਰੇ ਆ ਕੈਬਨਿਟ ਦੇ ਵਿੱਚ? ਕੋਈ ਵੀ ਨਹੀਂ, ਜ਼ੀਰੋ, ਜਸਟ ਨਹੀਂ ਨਹੀਂ ਹੈ, ਕੋਈ ਨਹੀਂ ਹੈ। ਸਰ ਫਿਰ ਤੁਹਾਡੀ ਪੋਲਿਟਿਕਸ ਨੂੰ ਮੈਂ ਕਿਵੇਂ ਸਮਝਾਂ ਸਰ? ਦਿੱਲੀ ਵਿੱਚ ਕੀ ਸਿੱਖ ਸਮਾਜ ਦੇ ਚਿਹਰੇ ਨਹੀਂ ਹੈਗੇ? ਨਹੀਂ, ਅਸੀਂ ਇਸ ਹਿਸਾਬ ਨਾਲ ਨਹੀਂ ਨਾ ਕਰਦੇ। ਇੱਥੇ ਪੰਜਾਬ 'ਚ ਜੋ ਕੁਛ ਹੈਗਾ, ਅਸੀਂ ਪਹਿਲਾਂ ਕਲੀਅਰ ਕੱਟ ਕਿਹਾ ਹੈ ਕਿ ਸਿੱਖ ਬਹੁ ਗਿਣਤੀ ਹੈ, ਸਿੱਖਾਂ 'ਚੋਂ ਹੀ ਮੁੱਖ ਮੰਤਰੀ ਬਣਦਾ ਹੈ ਅਤੇ ਸਿੱਖਾਂ 'ਚੋਂ ਹੀ ਬਣੇਗਾ ਜੇ ਸਾਡੀ ਪਾਰਟੀ ਸੱਤਾ 'ਚ ਆਉਂਦੀ ਹੈ। 'ਚ ਗਲਤ ਗੱਲ ਕੀ ਹੈ? ਨਹੀਂ, ਗਲਤ ਗੱਲ ਨਹੀਂ ਮੈਂ ਕਹਿ ਰਿਹਾ ਸਰ, ਤੁਸੀਂ ਕਦੇ ਆਪਦੀ ਪਾਰਟੀ ਨੂੰ ਇਹ ਸਵਾਲ ਕੀਤਾ ਵੀ ਇੱਥੇ ਆ ਕੇ ਤੁਸੀਂ ਸਿੱਖ ਸਮਾਜ ਦੇ ਚਿਹਰੇ ਦੀ ਗੱਲ ਕਰਦੇ ਹੋ, ਦਿੱਲੀ ਦੀ ਕੈਬਨਿਟ ਵਿੱਚ ਇੱਕ ਵੀ ਸਿੱਖ ਸਮਾਜ ਦਾ ਚਿਹਰਾ ਨਹੀਂ ਹੈਗਾ ਸਰ? ਨਹੀਂ, ਉੱਥੇ ਵੀ ਲੋੜ ਅਨੁਸਾਰ ਜੇ ਜਦੋਂ ਵੀ ਕਿਤੇ ਲੋੜ ਪੈਂਦੀ ਹੈ ਤੇ ਉੱਥੇ ਉਹ ਦਿੱਲੀ ਦੇ ਮੁੱਖ ਮੰਤਰੀ ਦੇਖਣਗੇ। ਉਹ 'ਚ ਕੋਈ ਏਦਾਂ ਦੀ ਸਾਨੂੰ ਕੋਈ ਵਿਕਟੀਮਾਈਜੇਸ਼ਨ ਵਾਲੀ ਜਾਂ ਕੋਈ ਏਦਾਂ ਦੀ ਗੱਲ, ਅਸੀਂ ਏਦਾਂ ਥੋੜੀ ਵੰਡਦੇ ਹਾਂ। ਸਾਡੇ ਜਿਹੜੇ ਮੰਤਰੀ ਆ ਉਹ ਵੀ MLA ਵੀ ਸਾਡੇ ਆਮ ਆਦਮੀਆਂ ਵਰਗੇ ਆ, ਸਾਰੇ ਆਪਣੇ ਗਲੀਆਂ 'ਚ ਤੁਰੇ ਫਿਰਦੇ, ਕੰਮ ਕਰਦੇ ਆ, ਸਾਰੇ ਡੋਰ ਟੂ ਡੋਰ ਜਾਂਦੇ ਆ, ਲੋਕਾਂ 'ਚ ਵੀ ਜਾਂਦੇ ਆ। ਸਾਡੀ ਅਸੀਂ ਇਸ ਹਿਸਾਬ ਨਾਲ ਬਣਾਉਂਦੇ ਹੀ ਨਹੀਂ ਨਾ ਕੇਪੀ ਸਿੰਘ ਜੀ, ਇਸ ਹਿਸਾਬ ਨਾਲ ਨੀ ਅਸੀਂ ਕਰਦੇ। ਬਾਕੀ RSS ਵਾਲੀ ਗੱਲ ਵੀ ਜਿਹੜੀ ਤੁਸੀਂ ਕਰੀ ਜਾਂਦੇ ਆ, ਫਲੋਟ ਕੀਤੀ ਜਾ ਰਹੀ ਹੈ ਇਹ, ਲਕਸ਼ਮੀਕਾਂਤਾ ਚਾਵਲਾ ਨਾਲ ਕਿਸੇ ਦੇ ਨਿੱਜੀ ਮਤਭੇਦ ਹੋ ਸਕਦੇ ਆ, ਮੇਰੇ ਵੀ ਹੋ ਸਕਦੇ, ਕਿਸੇ ਹੋਰ ਦੇ ਵੀ ਹੋ ਸਕਦੇ ਆ। ਉਹ ਕਲੀਨ ਵਿਅਕਤੀ ਨੇ ਅਰਵਿੰਦ ਕੇਜਰੀਵਾਲ ਸਾਹਿਬ, ਪਹਿਲਾਂ ਵੀ ਇੱਕ ਮਿਲ ਕੇ ਗਿਆ ਸੀ, ਕਿਸੇ ਵੀ ਸਾਬਕਾ ਆਗੂ
ਸਾਡੀ ਪਾਰਟੀ ਦਾ ਬੇਸਕ ਆਮ ਆਦਮੀ ਸਧਾਰਨ ਲੋਕ ਨਹੀਂ ਸੰਗੜਾ ਸਾਹਿਬ ਸੰਗੜਾ ਸਾਹਿਬ ਸੰਗੜਾ ਸਾਹਿਬ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਲਕਸ਼ਮੀ ਕਾਂਤਾ ਚਾਵਲਾ ਬਾਰੇ ਬਹੁਤ ਰਿਸਪੈਕਟਡ ਨੇ ਬੜੇ ਸਨਮਾਨਯੋਗ ਹਨ ਚ ਕੋਈ ਸ਼ੱਕ ਨਹੀਂ ਮਿਸਟਰ ਭੋਗਲ ਵੀ ਇਹ ਗੱਲ ਕਹਿ ਰਹੇ ਆ ਸਰ ਸਰ ਸਵਾਲ ਇਹ ਹੈ ਸੰਗੜਾ ਸਾਹਿਬ ਤੁਸੀਂ ਪਬਲਿਕ ਡੋਮੇਨ ਦੇ ਵਿੱਚ ਉਹਨਾਂ ਨੂੰ ਪ੍ਰਵਾਸ਼ਿਤ ਕਿਉਂ ਕਰ ਰਹੇ ਹੋ ਤੁਸੀਂ ਸਰ ਮਿਲਣਾ ਸੀ ਸਰ ਤੁਸੀਂ ਮਿਲ ਲੈਂਦੇ ਉਹਨਾਂ ਨੂੰ ਕੌਣ ਰੋਕਦਾ ਪਹਿਲਾਂ ਵੀ ਮਿਲੇ ਸੀ ਨਾ ਇਦੋਂ ਪਹਿਲਾਂ ਜਿਹੜਾ ਫੇਰੀ ਸੀ ਉਦੋਂ ਵੀ ਮਿਲੇ ਸੀਗੇ ਕੌਣ ਰੋਕਦਾ ਹਾਂਜੀ ਇਹ ਤਾਂ ਤੁਸੀਂ ਸਰ ਪ੍ਰੋਜੈਕਟ ਕਰ ਰਹੇ ਹੋ ਨਾ ਦਿਖਾ ਰਹੇ ਹੋ ਤਾਂ ਤੁਹਾਡੇ ਤੇ ਸਵਾਲ ਹੈ ਨਹੀਂ ਦੇਖੋ ਪੋਲਿਟਿਕਸ ਦੇ ਵਿੱਚ ਦਿਸਣਾ ਤਾਂ ਹੈਗਾ ਹੀ ਆ ਠੀਕ ਹੈ ਸੰਗੜਾ ਸਾਹਿਬ ਸਾਡੇ ਰਾਸ਼ਟਰੀ ਕਨਵੀਨਰ ਨੇ ਤੁਸੀਂ ਤੇ ਉਹਦੇ ਚ ਗਲਤ ਕੀ ਆ ਠੀਕ ਹੈ ਤੁਸੀਂ ਮੇਰੇ ਸਵਾਲ ਦਾ ਜਵਾਬ ਦਿੱਤਾ ਸਰ ਬੀਜੇਪੀ ਚ ਉਹਨਾਂ ਦੀ ਨਹੀਂ ਬਣਦੀ ਉਹਨਾਂ ਦੀਆਂ ਗਲਤ ਨੀਤੀਆਂ ਦੀ ਉਹ ਜਿਹੜੀ ਅਨਖੇਤੀ ਕਰਦੇ ਆ ਠੀਕ ਸਟੈਂਡ ਲੈਂਦੇ ਉਹਨਾਂ ਵਿਰੁੱਧ ਸਦੇਵ ਸਿੰਘ ਰੋਪੜ ਲਕਸ਼ਮੀ ਕਾਂਤਾ ਚਾਵਲਾ ਨੂੰ ਮਿਲਣਾ ਕੋਈ ਗੁਨਾਹ ਥੋੜੀ ਹੈ ਜੇ ਮਿਲਿਆ ਤਾਂ ਫਿਰ ਕੀ ਹੋ ਗਿਆ ਪੋਲੂਸ਼ਨ ਕਿਵੇਂ ਹੋ ਗਈ ਲਕਸ਼ਮੀ ਕਾਂਤਾ ਚਾਵਲਾ ਨੂੰ ਵੀ ਮਿਲ ਰਹੇ ਆ ਤੇ ਸਿੱਖ ਸਮਾਜ ਦੀ ਗੱਲ ਵੀ ਕਰਦੇ ਪਏ ਆ ਉਹ ਤਾਂ ਧਰਮ ਨਿਰਪੱਖ ਪਾਰਟੀ ਆ ਰੋਪੜ ਸਾਹਿਬ ਦੇਖੋ ਗੱਲ ਇਹ ਹੈ ਅਸੀਂ ਕਦੋਂ ਕਿਹਾ ਹੈਗਾ ਵੀ ਲਕਸ਼ਮੀ ਕਾਂਤ ਚਾਵਲਾ ਜੀ ਨੂੰ ਮਿਲਣਾ ਗੁਨਾਹ ਹੈ ਉਹਨੂੰ ਮੈਂ ਵੀ ਮਿਲ ਸਕਦਾ ਕੋਈ ਵੀ ਮਿਲ ਸਕਦਾ ਸਾਡੇ ਸੀਐਮ ਸਾਹਿਬ ਵੀ ਮਿਲ ਸਕਦਾ ਸਾਡੇ ਪ੍ਰਧਾਨ ਜਾਖੜ ਸਾਹਿਬ ਵੀ ਮਿਲ ਸਕਦਾ ਕੋਈ ਵੀ ਮਿਲ ਸਕਦਾ ਪਰ ਇਹ ਤਾਂ 3 ਦਿਨ ਤੋਂ ਮੀਡੀਆ 'ਚ ਲਿਆਂਦਾ ਗਿਆ ਸੀ ਨਾ ਵੀ ਉਹਨੂੰ ਮਿਲਿਆ ਜਾਊਗਾ ਉਹਦਾ ਉਹ ਇੱਕ ਸਪੈਸੀਫਿਕ ਰੀਜਨ ਵਾਸਤੇ ਉਸ ਗੱਲ ਨੂੰ ਪ੍ਰੋਜੈਕਟ ਕੀਤਾ ਜਾ ਰਿਹਾ ਸੀ ਮਿਲਣ ਦਾ ਕਿਸੇ ਨੂੰ ਵੀ ਮਿਲਣ 'ਚ ਕੀ ਹੈ ਤੁਹਾਨੂੰ ਕੀ ਸਮਝ ਆਉਂਦਾ ਰੋਪੜ ਸਾਹਿਬ ਕੀ ਸਮਝ ਆਉਂਦਾ ਵੀ ਕਿਉਂ ਪ੍ਰੋਜੈਕਟ ਕੀਤਾ ਜਾ ਰਿਹਾ ਦੇਖੋ ਸਮਝ ਸਾਰਾ ਕੁਝ ਆ ਰਿਹਾ ਹੈ ਮੈਂ ਤੁਹਾਨੂੰ ਪਹਿਲੇ ਆਪਣੀ ਸਟੇਟਮੈਂਟ 'ਚ ਕਿਹਾ ਸੀਗਾ ਜਿਹੜੇ ਕੇਜਰੀਵਾਲ ਸਾਹਿਬ ਹੈ ਉਹ ਆਪਣਾ ਜਿਹੜੇ ਪੱਤੇ ਹੈ ਉਹ ਹਿੰਦੂ ਉਸ 'ਚ ਵੀ ਦਿਖਾਉਣਾ ਚਾਹੁੰਦੇ ਆ ਜਿਹੜੀ ਗੱਲ ਉਹਨਾਂ ਨੇ ਪਹਿਲੀ ਮੈਂ ਕਹੀ ਆ ਮੈਂ ਹੁਣ ਵੀ ਉਸ ਗੱਲ ਤੇ ਸਟੈਂਡ ਕਰਦਾ ਵੀ ਉਹਨਾਂ ਨੂੰ ਇਹ ਗੱਲ ਨਹੀਂ ਕਹਿਣੀ ਚਾਹੀਦੀ ਸੀਗੀ ਇੱਕ ਡੈਮੋਕ੍ਰੈਟਿਕ ਢਾਂਚੇ ਦੇ ਵਿੱਚ ਵੀ ਅਸੀਂ ਪਾਰਟਿਕੂਲਰ ਕਮਿਊਨਿਟੀ ਚੋਂ ਬੰਦਾ ਬਣਾਵਾਂਗੇ ਬਣਾਓ ਜਿਹਨੂੰ ਮਰਜ਼ੀ ਬਣਦੇ ਸਾਰੀਆਂ ਪਾਰਟੀਆਂ ਇਵਨ ਮੈਂ ਤੁਹਾਨੂੰ ਕਿਹਾ ਅਕਾਲੀ ਦਲ ਲੈਣਾ ਮੈਨੇ ਵੀ ਕਦੇ ਨਹੀਂ ਕਿਹਾ ਵੀ ਅਸੀਂ ਸਿੱਖ ਚਿਹਰਾ ਬਣਾਵਾਂਗੇ ਔਰ ਉਹ ਵੀ ਚਾਹੇ ਬਣਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੈ ਚਾਹੇ ਸਰਦਾਰ ਸੁਰਜੀਤ ਸਿੰਘ ਬਰਨਾਲਾ ਹੈ ਪਰ ਇਹ ਕਦੇ ਵੀ ਨਹੀਂ ਹੋਇਆ ਦੂਜੀ ਗੱਲ ਜਿਹੜੀ ਸਭ ਤੋਂ ਵੱਡੀ ਗੱਲ ਤੁਸੀਂ ਪਹਿਲਾਂ ਇੱਕ ਗੱਲ ਕਹੀ ਹੈ ਹੁਣ ਸੰਗੜਾ ਸਾਹਿਬ ਨੇ ਤਾਂ ਬੜੀ ਲਾਈਟਲੀ ਲੈ ਲਈ ਗੱਲ ਕਿਸੇ ਵੀ ਚਾਹੇ ਉਹ ਉੱਥੇ ਸਰਕਾਰ ਦਿੱਲੀ ਦੇ ਵਿੱਚ ਕਾਂਗਰਸ ਦੀ ਰਹੀ ਹੋਵੇ ਚਾਹੇ ਬੀਜੇਪੀ ਦੀ ਰਹੀ ਹਮੇਸ਼ਾ ਸਿੱਖਾਂ ਨੂੰ ਰਿਪ੍ਰੈਜੈਂਟੇਸ਼ਨ ਮਿਲਦੀ ਰਹੀ ਹੈ ਔਰ ਜੇ ਅਸੀਂ ਸੈਂਟਰ ਬੀਜੇਪੀ ਦੀ ਗੱਲ ਕਰੀਏ ਚਾਹੇ ਉਹਨਾਂ ਨੂੰ ਸਰਦਾਰ ਹਰਦੀਪ ਸਿੰਘ ਪੁਰੀ ਕਿਧਰੋਂ ਹੋਰ ਲਿਆਉਣੇ ਪਏ ਉਹਨਾਂ ਨੇ ਉਹ ਵੀ ਲਿਆ ਕੇ ਸਿੱਖਾਂ ਨੂੰ ਰਿਪ੍ਰੈਜੈਂਟੇਸ਼ਨ ਦਿੱਤੀ ਹੈ ਔਰ ਸਿੱਖਾਂ ਦੀ ਬਹੁਤ ਵੱਡੀ ਤਾਦਾਦ ਉੱਥੇ ਜਿਹੜੀ ਕਮਿਊਨਿਟੀ ਸਿੱਖ ਬਸਦੀ ਹੈ ਦਿੱਲੀ ਦੇ ਵਿੱਚ ਔਰ ਉੱਥੇ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੂਰੀ ਐਕਟਿਵਲੀ ਪਾਰਟਿਸਪੇਟ ਕਰਦੀ ਹੈ ਹਰ ਸੋਸ਼ਲ ਐਕਟੀਵਿਟੀ ਦੇ ਵਿੱਚ ਮੈਨੂੰ ਕਹਿਣ 'ਚ ਕੋਈ ਇਤਰਾਜ਼ ਨਹੀਂ ਉਹਨਾਂ ਦੀ ਐਫੀਲੇਸ਼ਨ ਕਿਸੇ ਨਾਲ ਵੀ ਹੋ ਸਕਦੀ ਹੈ ਉਹ ਚਾਹੇ ਕੋਈ ਮੂਵਮੈਂਟ ਹੋਵੇ ਚਾਹੇ ਕੋਈ ਆਪਦਾ ਹੋਵੇ ਜਿਹੜੀ ਸਾਡੇ ਤੇ ਨੈਚੁਰਲ ਆਪਦਾਵਾਂ ਆਉਂਦੀਆਂ ਨੇ ਦੇਖੋ ਉਹ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਡੀ ਸਿੱਖ ਕਮਿਊਨਿਟੀ ਬਹੁਤ ਐਕਟਿਵਲੀ ਪਾਰਟਿਸਪੇਟ ਕਰਦੀ ਹੈ ਉੱਥੇ ਰਿਪ੍ਰੈਜੈਂਟੇਸ਼ਨ ਨਾ ਦੇਣਾ ਔਰ ਮੇਰੀ ਨਹੀਂ ਹੁਣ ਸਰ ਮੈਨੂੰ ਕੰਪਲੀਟ ਕਰ ਦਿਓ ਸਰਦਾਰ ਜਰਨੈਲ ਸਿੰਘ ਜਿਨ੍ਹਾਂ ਨੂੰ ਸਪੈਸ਼ਲੀ ਉੱਥੋਂ ਮਨਿਸਟਰੀ ਤੋਂ ਰਿਜ਼ਾਈਨ ਦਵਾ ਕੇ ਪੰਜਾਬ ਲਿਆਂਦਾ ਗਿਆ ਉਦੋਂ ਬਾਅਦ ਲਿਆਂਗੇ ਉਹਨਾਂ ਨਾਲ ਕੀ ਵਰਤਾਰਾ ਹੋਇਆ ਉਹ ਵੀ ਸਾਰਿਆਂ ਦੇ ਸਾਹਮਣੇ ਹੈ ਔਰ ਉਹਨਾਂ ਦੇ ਭੋਗ ਦੇ ਉੱਤੇ ਜੋ ਵਾਪਰਿਆ ਉਹ ਵੀ ਸਾਰਿਆਂ ਦੇ ਸਾਹਮਣੇ ਹੈ ਠੀਕ ਨਰੇਸ਼ ਸਿੰਘ ਆਖਰੀ ਲਾਸਟ ਸਟੇਟਮੈਂਟ ਤੁਹਾਡੀ ਮੈਂ ਦਿੱਲੀ ਵਾਲਾ ਸਵਾਲ ਕੀਤਾ ਸੀਗਾ ਦਿੱਲੀ ਵਿੱਚ ਤੁਸੀਂ ਉਦੋਂ ਕਿਹਾ ਸੀ ਜ਼ੀਰੋ ਤੁਸੀਂ ਕੋਈ ਆਵਾਜ਼ ਚੁੱਕੀ ਇਸ ਮਾਮਲੇ ਤੇ ਕੋਈ ਬੋਲੇ ਤੁਸੀਂ ਦੇਖੋ ਇੰਟਰਨਲ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਸੰਘੇੜਾ ਸਾਹਿਬ ਸਿਆਣੇ ਸੁਲਝੇ ਹੋਏ ਬੜੇ ਹੰਡੇ ਵਰਤੇ ਅਧਿਕਾਰੀ ਰਹੇ ਆ ਮੈਨੂੰ ਸੰਘੇੜਾ ਸਾਹਿਬ ਦੀ ਜ਼ਬਾਨ ਚੋਂ ਇਹ ਗੱਲ ਚੰਗੀ ਨਹੀਂ ਲੱਗੀ ਕਿ ਦਿੱਲੀ ਦੇ ਵਿੱਚ ਸਿੱਖ ਚਿਹਰਾ ਦਾ ਜਰਨੈਲ ਸਿੰਘ ਤੋਂ ਵੱਡਾ ਕਿਹੜਾ ਸੀ ਦਿੱਲੀ ਚ ਜਿਹਨੇ ਜੁੱਤੀਆਂ ਮਾਰ ਮਾਰ ਕੇ ਕਾਮ ਮਾਫ ਕਰਨਾ ਰੋਪੜ ਸਾਹਿਬ ਕਾਂਗਰਸ ਦੇ ਵੱਡੇ ਆਗੂਆਂ ਨੂੰ ਜੁੱਤੀ ਮਾਰ ਕੇ ਉਹ ਹਾਈਲਾਈਟ ਹੋਇਆ ਐਮਐਲਏ ਬਣਿਆ ਪੰਜਾਬ ਦੇ ਵਿੱਚ ਤੁਸੀਂ ਚੋਣ ਲੜਾਈ ਕੋਵਿਡ ਦੇ ਦੌਰਾਨ ਉਹਦੀ ਮੌਤ ਹੋ ਜਾਂਦੀ ਹੈ ਮੌਤ ਆਉਣ ਤੋਂ ਬਾਅਦ ਉਹਨੂੰ ਕਿੱਥੇ ਕੇਜਰੀਵਾਲ ਸਾਹਿਬ ਨੇ ਪੁੱਛਿਆ ਔਰ ਜਿਹੜੀ ਚਪੇੜ ਕੇਜਰੀਵਾਲ ਦੇ ਉਹਦੇ ਭੋਗ ਤੇ ਪਈ ਉਹਦੇ ਪਰਿਵਾਰ ਵੱਲੋਂ ਮਾਰੀ ਗਈ ਹੈ ਉਹ ਵੀ ਇੱਕ ਕਾਬਲੇ ਤਾਰੀਫ ਹੈ ਹੋਣੀ ਚਾਹੀਦੀ ਸੀ ਇਦਾਂ ਦੀ ਠੀਕ ਹੈ ਸੰਗੜਾ ਸਾਹਿਬ ਕੋਈ ਦਲਿਤ ਫੇਸ ਹੈ ਸਰ ਕੈਬਨਿਟ ਦੇ ਵਿੱਚ ਦਿੱਲੀ ਦੇ ਕੈਬਨਿਟ ਦੇ ਵਿੱਚ ਸਰ ਮੈਨੂੰ ਪਤਾ ਨਹੀਂ ਸੰਗੜਾ ਸਾਹਿਬ ਮੈਂ ਤਾਂ ਪੁੱਛ ਰਿਹਾ ਸੀ ਕੇਪੀ ਸਿੰਘ ਜੀ ਅਸੀਂ ਇਸ ਤਰ੍ਹਾਂ ਦੀ ਸਿਆਸਤ ਨਹੀਂ ਕਰਦੇ ਨਾ ਮੈਂ ਤੁਹਾਨੂੰ ਦੱਸਿਆ ਆ ਦੇਖੋ ਹੁਣ ਸਾਰੇ ਬੁਲਾਰੇ ਜਿਹੜੇ ਆ ਇੱਕ ਮਿੰਟ ਆਖੜੀ ਸਾਹਿਬ ਇੱਕ ਮਿੰਟ ਪਲੀਜ਼ ਮੈਂ ਦੱਸਦਾ ਨਾ ਸਾਰੇ ਬੁਲਾਰੇ ਜਿਹੜੇ ਆ ਪੰਜਾਬ 'ਚ ਸਿੱਖ ਇੱਕੋ ਹੀ ਸਟੇਟ ਆ ਜਿਹੜੀ ਦੁਨੀਆ ਭਰ ਵਿੱਚ ਸਿੱਖ ਬਹੁ ਗਿਣਤੀ ਆ ਉੱਥੇ ਅਸੀਂ ਕਿਹਾ ਸਿੱਖ ਸੀਐਮ ਬਣੇਗਾ ਸਾਰੇ ਵਿਰੋਧ ਕਰੀ ਜਾ ਰਹੇ ਆ ਜਦਕਿ ਬਾਕੀ ਪਾਰਟੀਆਂ ਵੀ ਤਾਂ ਸਿੱਖ ਬਣਾਉਂਦੀਆਂ ਤੇ ਮਤਲਬ ਇਹ ਤਾਂ ਅਸੀਂ ਆਖੜੀ ਸਾਹਿਬ ਇੱਕ ਮਿੰਟ ਆਖੜੀ ਸਾਹਿਬ ਬਹੁਤ ਸੰਜੀਦਾ ਡਿਬੇਟ ਆ ਜਰਨੈਲ ਸਿੰਘ ਜਿਹੜੇ ਹੁਣ
ਹੁਣ ਵੀ ਹੈਗੇ ਆ ਜਿਹੜੇ ਸਰਦਾਰ ਜਰਨੈਲ ਸਿੰਘ ਐਮ ਐਲ ਏ ਜਿਹੜੇ ਪੰਜਾਬ ਦੇ ਪ੍ਰਭਾਰੀ ਨੇ, ਇਹ ਕੋਈ ਛੋਟਾ ਅਹੁਦਾ ਥੋੜੀ ਆ, ਕੋਈ ਛੋਟਾ ਮਾਨ ਸਤਿਕਾਰ ਥੋੜੀ ਆ, ਸਾਰੇ ਪੰਜਾਬ ਦਾ ਕੰਮ ਕਾਜ ਦੇਖਦੇ ਆ। ਇਹ ਮਤਲਬ ਮੈਂ ਤੁਹਾਨੂੰ ਦੱਸਿਆ ਨਾ, ਸਾਡੇ ਮੰਤਰੀ ਏਦਾਂ ਨੀ ਹੈ ਕਿ ਜਿਹੜਾ ਮੰਤਰੀ ਬਣ ਗਿਆ ਨੇ ਰੇਤਾ ਵੀ ਵੇਚਣਾ ਤੇ ਆਹ ਕੀ ਵੀ ਵੇਚਣੀ ਆ ਤੇ ਸਾਰਾ ਪੈਸੇ ਇਕੱਠੇ ਕਰਨੇ ਆ। ਸਾਡੇ ਲਗਭਗ ਬਰਾਬਰ ਹੀ ਨੇ ਸਾਰੇ, ਸਾਡੇ ਕੰਮ ਆਪਣਾ ਆਪਣਾ ਕੰਮ ਕਰਦੇ ਆ ਸਾਰੇ, ਘਰੀ ਜਾ ਕੇ ਕੰਮ ਕਰਦੇ ਆ, ਅਸੀਂ ਬਹੁਤ ਸਿੰਪਲ ਬੰਦੇ ਆ। ਚਲੋ ਠੀਕ ਹੈ ਸੰਗੜਾ ਸਾਹਿਬ, ਆਖਰੀ ਸਾਹਿਬ, ਸੰਗੜਾ ਸਾਹਿਬ ਆਖਰੀ ਸਾਹਿਬ। ਹਾਂ ਰੋਪੜ ਸਾਹਿਬ ਕੀ ਕਹਿਣਾ ਚਾਹ ਰਹੇ ਹੋ? ਨਹੀਂ ਮੈਂ ਸੰਗੜਾ ਸਾਹਿਬ ਜਿਹੜੀ ਗੱਲ ਕਰਦੇ ਆ ਨਾ, ਵੀ ਅਸੀਂ ਹੁਣ ਜਿਹੜੇ ਜਰਨੈਲ ਸਿੰਘ ਜੀ ਨੇ ਅਸੀਂ ਇੰਚਾਰਜ ਲਾਇਆ, ਇਹਨਾਂ ਨੇ ਉਹਨਾਂ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਇਲੈਕਸ਼ਨ ਲੜਾਉਣ ਨੂੰ ਲੈ ਕੇ ਆਂਦਾ ਸੀ, ਔਰ ਉਸ ਤੋਂ ਬਾਅਦ ਉਹਨਾਂ ਨਾਲ ਹੋਇਆ ਕੀ? ਉਹਨਾਂ ਨੂੰ ਟਿਕਟ ਵੀ ਨਹੀਂ ਦਿੱਤੀ ਅਗਲੀ ਵਾਰ, ਔਰ ਦੂਜੀ ਵਾਰ ਉਹਨਾਂ ਦੇ ਭੋਗਤੇ ਉਹਨਾਂ ਨੂੰ ਨੌਕਰੀ ਦੇਣ ਤੇ ਆ ਗਏ ਸੀ ਇਹ ਮਰਹੂਮ, ਜਿਹੜੇ ਕਿ ਉਹਨਾਂ ਨੇ ਠੋਕਰ ਮਾਰਤੀ। ਤੁਸੀਂ ਮਰਹੂਮ ਜਰਨੈਲ ਸਿੰਘ ਦੀ ਗੱਲ ਕਰ ਰਹੇ ਹੋ, ਇਹ ਜਿਹੜੇ ਹੁਣ ਇੰਚਾਰਜ ਆ ਪੰਜਾਬ ਦੇ। ਠੀਕ ਆ ਠੀਕ ਆ ਠੀਕ ਆ ਸਗੜਾ ਸਭ ਠੀਕ ਆ, ਠੀਕ ਠੀਕ ਠੀਕ। ਅੱਜ ਮਤਭੇਦ ਹੋ ਗਏ ਇਹ ਜਰਨੈਲ ਸਿੰਘ ਨਾਲ, ਇੱਕ ਮਿੰਟ ਪਲੀਜ਼, ਜਰਨੈਲ ਸਿੰਘ ਨਾਲ ਜੁੜੀ ਹੈ, ਇੱਕ ਕਹਿੰਦੇ ਉਹ ਪ੍ਰਭਾਰੀ ਬਣਾ ਕੇ, ਇੱਕ ਮਿੰਟ ਪਲੀਜ਼, ਇਸ ਜਰਨੈਲ ਸਿੰਘ ਨਾਲ ਵੀ ਉਸੇ ਜਰਨੈਲ ਨਾਲ। ਚਲੋ ਠੀਕ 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 ਠੀਕ, ਇੱਕ ਮਿੰਟ ਆਕੜੀ ਸਾਹਿਬ, ਆਕੜੀ ਸਾਹਿਬ ਪਲੀਜ਼। ਤਾਂ ਫੈਸਲਾ ਇਹ ਨਾ ਕਿਸੇ ਨੇ ਨਾ ਲਿਓ, ਵੀ ਜੇ ਦਿੱਲੀ ਚ ਤੁਹਾਡੀ ਸਰਕਾਰ ਕੇਜਰੀਵਾਲ ਨੇ ਸਨਮਾਨ ਦਿੱਤਾ ਹੋਵੇ, ਠੀਕ ਠੀਕ ਦੱਸੋ ਇੱਕ ਨਾਮ ਦਿਓ ਰਾ ਕਿੱਦਾਂ ਜੀ, ਕਿਸ ਤਰ੍ਹਾਂ? ਮੈਂ ਸਮਝ ਨਹੀਂ ਆਖੀ ਸਾਹਿਬ, ਮੈਨੂੰ ਤੁਹਾਡੀ ਗੱਲ ਦਿੱਲੀ ਦੀ ਕੇਜਰੀਵਾਲ ਸਰਕਾਰ ਨੇ, ਜਿਹਦੇ ਮੁਖੀ ਤੁਹਾਡੇ ਅਰਵਿੰਦ ਕੇਜਰੀਵਾਲ ਜੀ ਨੇ, ਸੀਐਮ ਨੇ, ਕੋਈ ਇੱਕ ਸਿੱਖ ਚਿਹਰਾ ਦਾ ਦੱਸ ਦੋ ਨੇ ਜੀ ਜੋ ਪੰਜਾਬ ਸਰਕਾਰ ਤੁਹਾਡੇ ਦਿੱਲੀ ਸਰਕਾਰ ਦੇ। ਆਖਰੀ ਸਾਹਿਬ ਮੈਂ ਪਹਿਲਾਂ ਕਹਿ ਚੁੱਕਾ, ਤੁਸੀਂ ਪੰਥ ਦੀ ਪਿੱਠ 'ਚ ਛੁਰਾ ਮਾਰਨ ਵਾਲੀ ਪਾਰਟੀ ਹੋ, ਅਸੀਂ ਦਿੱਲੀ 'ਚ ਦਿੱਲੀ ਦੰਗਿਆਂ ਦੇ ਸ਼ਿਕਾਇਤ, ਦਿੱਲੀ ਜਿਹੜੇ ਨਸਲਕੁਸ਼ੀ ਹੋਈ ਆ ਉਹਦੇ 'ਚ ਜਿਹੜੇ ਪੀੜਤ ਸੀਗੇ ਉਹਨਾਂ ਨੂੰ 5-5 ਲੱਖ ਰੁਪਇਆ ਦਿੱਤਾ, ਐਸਆਈਟੀ ਨਹੀਂ, ਮੈਨੂੰ ਬੋਲਣ ਦਿਓ ਨਾ ਹੁਣ। ਇੱਕ ਮਿੰਟ ਆਖਰੀ ਸਾਹਿਬ, ਆਖਰੀ ਸਾਹਿਬ ਪਲੀਜ਼, ਆਖਰੀ ਸਾਹਿਬ, ਆਖਰੀ ਸਾਹਿਬ, ਇੱਕ ਮਿੰਟ, ਇੱਕ ਮਿੰਟ, ਸੰਗੜਾ ਸਾਹਿਬ, ਸੰਗੜਾ ਸਾਹਿਬ, ਸੰਗੜਾ ਸਾਹਿਬ, ਇੱਕ ਮਿੰਟ ਸਰ, ਸੰਗੜਾ ਸਾਹਿਬ, ਸੰਗੜਾ ਸਾਹਿਬ, ਇੱਕ ਮਿੰਟ ਸਰ, ਸੰਗੜਾ ਸਾਹਿਬ, ਇੱਕ ਮਿੰਟ ਸਰ, ਜਿਹੜੇ ਤੁਸੀਂ ਕਹਿ ਰਹੇ ਹੋ ਸਰ ਦਿੱਲੀ ਦੇ ਨਸਲਕੁਸ਼ੀ ਦੇ ਪੀੜਤਾਂ ਦੀ ਮਦਦ ਕੀਤੀ ਹੈ, ਸਰ ਤੁਸੀਂ ਮਦਦ ਕੀਤੀ ਸੀ ਜਾਂ ਕੇਂਦਰ ਸਰਕਾਰ ਨੇ ਕੀਤੀ ਹੈ? ਸੰਗੜਾ ਸਾਹਿਬ ਮੈਂ ਦੱਸਦਾ ਜੀ, 5-5 ਲੱਖ ਦੀ ਤਾਂ ਅਸੀਂ ਰਾਹਤ ਦਿੱਤੀ ਆ, ਫਿਰ ਅਸੀਂ ਐਸਆਈਟੀ ਬਣਾਈ ਸੀ ਸਰ। ਤੁਸੀਂ ਇੱਕ ਮਿੰਟ, ਸੰਗੜਾ ਸਾਹਿਬ, ਸੰਗੜਾ ਸਾਹਿਬ, ਇੱਕ ਮਿੰਟ, ਸੰਗੜਾ ਸਾਹਿਬ, ਸਟੇਟ ਗਵਰਨਮੈਂਟ ਨੇ ਕੀਤਾ ਸੀ, ਯੂਟੀ ਨੇ ਕੀਤਾ ਸੀ ਜਾਂ ਕੇਂਦਰ ਨੇ ਕੀਤਾ ਸੀ? ਸੰਗੜਾ ਸਾਹਿਬ ਸਟੇਟ ਗਵਰਨਮੈਂਟ ਨੇ ਕੀਤਾ ਸੀਗਾ। ਆਰ ਯੂ ਸ਼ੋਰ ਸੰਗੜਾ ਸਾਹਿਬ? ਸੱਜਣ ਕੁਮਾਰ ਨੂੰ ਸਜ਼ਾ ਇਹਨਾਂ ਦੀ ਐਸਆਈਟੀ ਨੇ, ਬਿਲਕੁਲ ਝੂਠ ਬੋਲਦੇ, 2009 ਦੇ ਵਿੱਚ ਉਹ ਬਰੀ ਹੁੰਦੇ ਨੇ, ਉਸ ਟਾਈਮ ਤੇ ਮਨਮੋਹਨ ਸਿੰਘ ਦੀ ਸਰਕਾਰ ਨੇ ਅਪੀਲ ਪਾਈ ਉਹਨਾਂ ਦੇ ਖਿਲਾਫ, ਉਸ ਦੇ ਵਿੱਚ ਸਜ਼ਾ ਹੋਈ ਉਹਨਾਂ ਨੂੰ। ਚਲੋ ਠੀਕ ਚਾਹੀਦੀ ਹੈ। ਵੈਸੇ ਇਸ ਸਵਾਲ ਨੂੰ ਜ਼ਿਆਦਾ ਪੁੱਛਿਆ ਨਹੀਂ ਜਾ ਰਿਹਾ, ਪਰ ਮੈਂ ਪੁੱਛ ਰਿਹਾ ਸਰ, ਕੈਪਟਨ ਅਮਰਿੰਦਰ ਸਿੰਘ ਜਿਸ ਤਰ੍ਹਾਂ ਦੀ ਪੋਲਿਟਿਕਸ ਪਿਛਲੇ ਕੁਝ ਸਾਲਾਂ ਤੋਂ ਕਰਦੇ ਪਏ ਆ, ਜਿਸ ਤਰੀਕੇ ਨਾਲ ਉਹ ਪੋਲਰਾਈਜੇਸ਼ਨ ਕਰਦੇ ਪਏ, ਉਹਨਾਂ ਦੀ ਪੋਲਰਾਈਜੇਸ਼ਨ ਸਮਝ ਨਹੀਂ ਆ ਰਹੀ ਕਿਸੇ ਨੂੰ ਵੀ, ਰਾਜਨੀਤਿਕ ਮਾਹਰਾਂ ਨੂੰ ਵੀ ਨਹੀਂ ਸਮਝ ਆ ਰਹੀ ਸਰ, ਸੋਰੀ ਪੋਗਲ ਸਾਹਿਬ। ਪਰ ਮੇਰਾ ਸਵਾਲ ਹੈ, ਜੋ ਕੈਪਟਨ ਅਮਰਿੰਦਰ ਸਿੰਘ ਦੀ ਪੋਲਿਟਿਕਸ ਹੈ, ਕੀ ਅਰਵਿੰਦ ਕੇਜਰੀਵਾਲ ਦੀ ਪੋਲਿਟਿਕਸ ਕਿਤੇ ਉਹ ਤਾਂ ਨਹੀਂ ਪੋਗਲ ਸਾਹਿਬ? ਦੇਖੋ, ਪੋਲਿਟਿਕਸ ਜਿਹੜੀ ਹੈਗੀ ਆ ਉਹ ਟਾਰਗੇਟ ਓਰੀਐਂਟਡ ਹੈ ਕਿ ਅਸੀਂ ਕੈਪਟਨ ਅਮਰਿੰਦਰ ਸਿੰਘ ਚਾਹੁੰਦੇ ਆ ਆਪਣੇ ਆਪ ਨੂੰ ਪਾਵਰ 'ਚ ਮੇਨਟੇਨ ਰੱਖਣਾ, ਕੇਜਰੀਵਾਲ ਉਹਨਾਂ ਨੂੰ ਡਿਸਲੌਜ ਕਰਨਾ, ਲੇਕਿਨ ਸਟ੍ਰੈਟਜੀਜ਼ ਸੇਮ ਨੇ। ਪੋਲਿਟਿਕਸ ਨੂੰ ਜਿਹੜਾ ਉਹਦੇ 'ਚ ਹਰ ਹਰਬਾ ਜਿਹੜਾ ਹੈਗਾ, ਮੈਂ ਪਹਿਲਾਂ ਇੱਕ ਸਟੇਟਮੈਂਟ ਦਿੱਤੀ ਹੈ ਕਿ ਸਾਡੀਆਂ ਪੋਲੀਟੀਕਲ ਪਾਰਟੀਜ਼ ਹਰ ਹਰਬਾ ਜਿਹੜਾ ਹੈ ਪੋਲਿਟਿਕਸ ਦੇ ਵਿੱਚ ਵਰਤਦੀਆਂ, ਹਰ ਕਾਰਡ ਖੇਲਦੀਆਂ, ਸਭ ਕੁਝ ਕਰਦੀਆਂ, ਉਹਨਾਂ ਦੇ ਜਿਹੜਾ ਵੈਲਿਊ ਸਿਸਟਮ ਦੇ ਉੱਤੇ ਜਿਹੜਾ ਸਟਿੱਕ ਕਰਨ ਦੀ ਜਿਹੜੀ ਕਲਚਰ ਹੈ ਉਹ ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕਾ ਹੈਗਾ, ਜਿਹਦੇ ਕਰਕੇ ਸਾਨੂੰ ਇਹ ਸਾਰੀਆਂ ਕੁਝ ਫੇਸ ਕਰਨਾ ਪੈ ਰਿਹਾ। ਇਸ ਕਰਕੇ ਤੁਸੀਂ ਸਹੀ ਕਹਿ ਰਹੇ ਹੋ ਕਿ ਅਰਵਿੰਦ ਕੇਜਰੀਵਾਲ ਵੀ ਉਹੀ ਕੁਝ ਕਰ ਰਹੇ ਨੇ ਜੋ ਕੈਪਟਨ ਅਮਰਿੰਦਰ ਸਿੰਘ ਕਰਨਾ ਚਾਹ ਰਹੇ ਨੇ ਜਾਂ ਕਰਦੇ ਰਹੇ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਚਲੋ, ਬਹੁਤ ਧੰਨਵਾਦ ਭੋਗਲ ਸਾਹਿਬ ਤੁਹਾਡਾ, ਜਗਤਾਰ ਸੰਗੜਾ ਤੁਹਾਡਾ ਬਹੁਤ ਧੰਨਵਾਦ, ਸੁਦੇਸ਼ ਸਰ ਉੱਪਰ ਤੁਹਾਡਾ ਬਹੁਤ ਧੰਨਵਾਦ, ਨਰਦੇਸ਼ ਸਿੰਘ ਆਖਰੀ ਤੁਹਾਡਾ ਬਹੁਤ ਧੰਨਵਾਦ। ਮੈਂ ਉਮੀਦ ਕਰਦਾ ਕਿ ਸਾਡੇ ਦਰਸ਼ਕਾਂ ਨੂੰ ਸਾਰੀ ਡਿਬੇਟ ਸਮਝ ਆ ਗਈ ਹੋਊਗੀ ਕਿ ਕਿਹੜੀ ਪੋਲੀਟੀਕਲ ਪਾਰਟੀ ਕੀ ਕਰਦੀ ਪਈ। ਅਰਵਿੰਦ ਕੇਜਰੀਵਾਲ ਨੇ ਮੁਫਤ ਬਿਜਲੀ ਪਾਣੀ ਦੀ ਵੀ ਗੱਲ ਕੀਤੀ ਸੀ, ਉਸ ਦਾ ਜ਼ਿਕਰ ਨਹੀਂ ਹੋ ਰਿਹਾ ਗਾ, ਹੋਰ ਵੀ ਉਹਨਾਂ ਨੇ ਕਈ ਗੱਲਾਂ ਕੀਤੀਆਂ ਸੀ, ਉਸ ਦਾ ਜ਼ਿਕਰ ਨਹੀਂ ਹੋ ਰਿਹਾ ਗਾ, ਪਰ ਕੇਜਰੀਵਾਲ ਸਾਹਿਬ ਨੇ ਜਿਹੜਾ ਸਿੱਖ ਸਮਾਜ ਵਾਲੀ ਗੱਲ ਕੀਤੀ ਆ ਉਸ ਕਾਰਡ ਦੇ ਉੱਤੇ ਸਿਆਸਤ ਹੋ ਰਹੀ ਹੈ। ਪਰ ਸਵਾਲ ਉਹਨਾਂ ਦੇ ਪਹਿਲਾਂ ਲਏ ਫੈਸਲਿਆਂ 'ਤੇ ਵੀ ਉੱਠ ਰਹੇ ਆ, ਪਹਿਲਾਂ ਉਹਨਾਂ ਦੀ ਜਿਹੜੀ ਸਰਕਾਰ ਚਲਦੀ ਪਈ ਆ ਦਿੱਲੀ ਦੇ ਵਿੱਚ, ਉੱਥੇ ਕਿਹੜੇ ਕਿਹੜੇ ਚਿਹਰਿਆਂ ਨੂੰ ਤਰਜੀਹ ਦਿੱਤੀ ਗਈ ਹੈ? ਧਰਮ ਨਿਰਪੱਖ ਪਾਰਟੀ ਆ ਤਾਂ ਫਿਰ ਇੱਥੇ ਕਹਿਣ ਦੀ ਲੋੜ ਨਹੀਂ ਸੀ, ਸਿੱਖ ਸਮਾਜ ਦਾ ਚਿਹਰਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਚਿਹਰਾ ਹੋਵੇਗਾ। ਪਤਾ ਨਹੀਂ ਆਮ ਆਦਮੀ ਪਾਰਟੀ ਸਰਕਾਰ ਬਣਨੀ ਜਾਂ ਨਹੀਂ ਬਣਨੀਗੀ, ਪਰ ਇਹ ਸਿਆਸਤ ਨੇ ਇਹ ਦੱਸ ਦਿੱਤਾ ਕਿ ਸਾਰੀਆਂ ਸਿਆਸੀ ਧਿਰਾਂ
एक ही लाइन दे विच बैठी हैं, एक ही कतार दे विच बैठी हैं। फैसला तुसी करना केड़ी कतार नूं तुसी अग्गे लैके आउणा, केड़ी रवायती धिर नूं अग्गे लैके आउणा जां नवीं धिर तुसी लैके आउणी है, यह फैसला तुहाडे हत्थ है। तो पर केजरीवाल दे सिख कार्ड विच कोई मिशन तो हैगा, तो इस सब नूं समझ दी जरूरत हैगी है। बहुत धन्यवाद।